देश दुनिया च वसदे पंजाबियों नूं जी आया। मैं हरजिंदर सिंह रंधावा, तुसीं देख रहे हो पंजाब टैलीविजन, और मेरे नाल ने सीनियर जर्नलिस्ट सरदार जगतार सिंह जी, सरदार हमीर सिंह जी। जी आया आखदा जी। थैंक यू जी, शुक्रिया जी। पंजाब दी राजसी धरातल ते जिथे एक पासे सुन पसरी हुई है, दूजे पासे पूरा शोरगोला। अज सवेरे बिक्रम सिंह मजीठिया पटियाले दी जेल दे बाहर दावा करदे आ कि मैनूं जेल दे विच मंजूरी होण दे बावजूद जाण नहीं दित्ता, ते उस तों बाद जेल प्रशासन ने एक प्रैस नोट जारी करदा है। एक चिट्ठी अकाली दल दे इस लीडर वालों जारी की जाती है कि सानू विधिवत मंजूरी मिली सी। दरअसल वो मंजूरी सी जां नहीं सी, तत्था नाल अगे वधदे आ। बलवंत सिंह राजोवाणा दे मामले च अकाली पॉलिटिक्स बहुत मुश्किल स्थिति च है, उन्हां नू कोई ना कोई फैसला करना है, अदरवाइज ये हालात बदतर भी हो सकते हैं। इथों थोड़ी मुश्किल घटी है, ते दूजे पन्ने सरकार स्टेट गवर्नमेंट ये एक वक्री तरह की भूमिका दे विच है, ते केंद्र केंद्र इहदे विच पूरी तरह तेरा। हुण इथों गल किधर जाएगी, सियासत निर्धारित उथों होनी है पंजाब की। दूजे पन्ने कल दे नतीजिआं तों बाद आम आदमी पार्टी दे नजरिए तों पूरी तरह सुन पसरी हुई है, कोई एक आवाज नहीं, कोई प्रतिक्रम नहीं। नोटा तों भी थले रही प्रतिशत दे नजरिए तों रौले इन्ने ने कि कई तरह दीआं विसंगतियां, कई तरह दीआं गल्लां आले दुआले च फैलियां होईआं ने। सोशल मीडिया ते नित कोई नवां मजाक ते नवी कोई गल हो रही है, ते हुण आम आदमी पार्टी की करे, इहदे उत्ते भी इक बहस छिड़ी हुई है। सिर्फ ते सिर्फ इन्हां दी कार्ज खेत्र, इन्हां कोल धरातल पंजाब बचिआ, इह भी सवाल है। तीजा सवाल कि इंडिया INDIA गठजोड़ इह त्रेड़ो त्रेड़ी हो गया, इहदे च त्रेड़ां आ गईआं ने। इस गठजोड़ दे विच इक वड्डी धिर ममता बैनर्जी जो कह रहे ने उहदे बड़े वड्डे अर्थ आ। की इस तरह दीआं पार्टियां जिन्हां दे विच समाजवादी पार्टी है, नतीश ने, शरद पवार ने, जां होर, की सचमुच कांग्रेस दे इस एटीट्यूड जां रुख करके नाराज ने, निराश ने? इन्हां तीन सवालों के उत्ते चलदे आ। मैं सरदार जगतार सिंह जी तुहाडे तों गल शुरू करा। अकाली पॉलिटिक्स दे विच काफी चक थल है, लगातार मीटिंगां, लगातार यतन हो रहे हैं, और इन्हां यतनां दे अंतर्गत अकाली दल दे वफद ने अज मिलना सी, उन्हां ने जेल विभाग नूं पत्र लिखिया सी, ADGP जेलां ने एक चिट्ठी जिहड़ी अकाली दल ने जारी कीती आ, और ये वधीक डायरैक्टर जनरल ऑफ पुलिस जेलां पंजाब चंडीगढ़ वालों अपने सुपरिंटेंडेंट केंद्रीय जेल नूं लिखी गई सी। इहदे विच उन्होंने लिखिया सीगा कि अंकित मामले बारे आप नूं दफ्तर श्रोमणी अकाली दल दे पत्र नंबर 193/2023 मिति 3 नवंबर 2000 दी कॉपी भेजदे हुए लिखिया जांदा है कि पंजाब रूल्स 2022 विच कीते उपबंधा अनुसार बंदी दी मुलाकात कराउण लई आप समर्थ अथॉरिटी हो। मतलब उन्होंने जेल सुपरिंटेंडेंट नूं एक अथॉरिटी मंनदिआं उन्होंने ये अगे वधाई। इसलिए श्रोमणी अकाली दल दे दो मैंबरी वफद बलवंत सिंह राजोवाणा नाल मुलाकात कराउण संबंधी कार्रवाई पंजाब प्रीजन रूल 2022 विच कीते उपबंधा अनुसार आप दे पद्धर ते अमल विच लियांदी जावे। ये पत्र समर्थ अथॉरिटी की प्रवानगी नाल जारी किया जाता है। ये बलजीत सिंह सुपरिंटेंडेंट दे साइना थले जारी हुई। इहदे विच एक चीज होर बड़ी अहम आ कि जिहड़ी दफ्तरी पत्र है दी इबारत दे विच एक बड़ी खूबसूरती है। इहदे विच लिखिआ भाई बलवंत सिंह राजोवाणा, ये एक बड़ा वखरा मोड़ है। इहदे उत्ते भी गल करदे आ। सब तों पहलां सरदार जगतार सिंह जी, अकाली दल वालों बिक्रम मजीठिया ये चिट्ठी जारी करदे आ, अपने सोशल मीडिया पेज ते लिखदे आ कि ADGP ने मंजूरी दित्ती सी ते इन्हां ने सानू जाण नहीं दित्ता। सो यह जिहड़ी चिट्ठी आ, इह तां कह रही है कि जेल सुपरिंटेंडेंट समर्थ ने उही फैसला करन, ते उस तों बाद एक प्रैस नोट आउंदा है। प्रैस नोट इसे संदर्भ दे विच आउंदा है। सो मैं तुहाडे तों समझना चाहूंगा कि जिथे सवेर दा इन्ना शोरगोला रौला है, इत्थे इस वेले दरअसल तस्वीर दे पहलू की ने? मैं जिहड़ा भाई बलवंत सिंह राजोवाला लफ्ज वरत्या गया, इत्थे मैं बाद च आउणा। ये भी बहुत इंटरेस्टिंग है, तुहानूं मैं इहदा भी पुराना इतिहास थोड़ा जिहा आपां डिस्कस करांगे। पहला तो आपां ये जिहड़ा सारा अज का मसला है डिस्कस करते हैं। बलवंत सिंह राजोवाणा फांसी की सज़ा हुई भी है मुख्यमंत्री बेअंत सिंह के कतल के मामले के 2012 सज़ा हुई सी, तो अजे सस्पेंडेड है अजे वो सज़ा, तो मरसी पटीशन श्रोमणी गुरुद्वारा प्रबंधक कमेटी ने फाइल की उस बारे अजे फैसला होना है, और सुप्रीम कोर्ट ने डायरेक्शन दी भी है सरकार को भी तुम ये फैसला करो, इनू डिले ना करो। ये फैसला जिहड़ी मरसी पटीशन होंदी है प्रेजिडेंट ऑफ इंडिया कोल,
ਪਿੱਛੋਂ ਫੈਸਲਾ ਹੋ ਕੇ ਆਉਂਦਾ ਹੋਮ ਮਿਨਿਸਟਰੀ ਤੋਂ ਤੇ ਪ੍ਰੈਜ਼ੀਡੈਂਟ ਤਾਂ ਸਿਰਫ ਉਹਨੂੰ ਇੰਪਲੀਮੈਂਟ ਕਰਦਾ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਪ੍ਰੈਜ਼ੀਡੈਂਟ ਐਕਟਸ ਆਨ ਦੀ ਐਡਵਾਈਸ ਆਫ ਦੀ ਕੌਂਸਲ ਆਫ ਮਿਨਿਸਟਰਸ, ਯਾਨੀ ਕਿ ਸਰਕਾਰ। ਸੋ ਐਗਜ਼ੀਕਟਿਵ ਨੇ ਫੈਸਲਾ ਲੈਣਾ ਹੈ ਤੇ ਪ੍ਰੈਜ਼ੀਡੈਂਟ ਨੇ ਅੱਗੇ ਉਹਨੂੰ ਇੰਪਲੀਮੈਂਟ ਕਰਨਾ ਹੈ। ਉਹ ਫੈਸਲਾ ਨਹੀਂ ਹਜੇ ਹੋ ਰਿਹਾ, ਜਦਕਿ 2019 ਦੇ ਵਿੱਚ ਜਿਹੜੀ ਕੇਂਦਰ ਸਰਕਾਰ ਦੀ ਚਿੱਠੀ ਆਈ ਸੀ ਉਹਦੇ 'ਚ ਬੜਾ ਕਲੀਅਰਲੀ ਲਿਖਿਆ ਸੀਗਾ ਕਿ ਇਹਨਾਂ 'ਤੇ ਕੁਛ ਆਪਣੇ ਸਿੱਖ ਕੈਦੀਆਂ ਦੇ ਨਾਂ ਲਿਖੇ ਸੀਗੇ, ਉਹ ਲਿਖਿਆ ਸੀ ਕਿ ਇਹਨਾਂ 'ਤੇ ਜਿਹੜਾ ਫੈਸਲਾ ਜਲਦੀ ਕਰਾਂਗੇ। ਉਹ ਹੋਇਆ ਨਹੀਂ ਅਜੇ। ਸੋ ਉਹਨੂੰ ਲੈ ਕੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਸਰਗਰਮ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਗਰਮ ਹੈ। ਸਿਆਸੀ ਪੱਧਰ 'ਤੇ ਮੈਨੂੰ ਇਉਂ ਜਾਪਦਾ ਹੁੰਦਾ ਹੈ ਕਿ ਇਸ ਮਾਮਲੇ ਨੂੰ ਉਠਾ ਕੇ ਅਕਾਲੀ ਦਲ ਆਪਣੇ ਰਿਵਾਈਵਲ ਲੱਭ ਰਿਹਾ, ਪੂਰਾ ਜ਼ੋਰ ਸ਼ੋਰ ਲੱਗਿਆ ਹੋਇਆ। ਉਹ ਲਾਉਣਾ ਵੀ ਚਾਹੀਦਾ, ਇਸ਼ੂ ਹੈਗਾ, ਰਿਵਾਈਵਲ ਪਾਰਟੀ ਦੀ ਹੁੰਦੀ ਹੈ ਜਾਂ ਨਹੀਂ ਵੱਖਰਾ ਇਸ਼ੂ, ਆਪਾਂ ਉਹਦੇ ਵਿੱਚ ਨਹੀਂ ਪੈਂਦੇ। ਹੁਣ ਕੱਲ੍ਹ ਇੱਕ ਚਿੱਠੀ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਰਿਲੀਜ਼ ਕੀਤੀ ਸੀਗੀ ਜੇਲ੍ਹ ਆਪਣੇ ਵਿਭਾਗ ਵੱਲੋਂ, ਜਿਹੜੀ ਲਿਖੀ ਗਈ ਸੀਗੀ ਸੁਪਰਡੈਂਟ ਜੇਲ੍ਹ ਪਟਿਆਲਾ, ਇੱਥੇ ਰਾਜਵਾਲਾ ਹੋਰਾਂ ਨੂੰ ਰੱਖਿਆ ਗਿਆ। ਉਹ ਇਹ ਸੀ ਕਿ ਇਹਦੇ ਬਾਰੇ ਫੈਸਲਾ ਲੈਣ ਦੀ ਸਮਰੱਥਾ ਜਿਹੜੀ ਹੈਗੀ ਉਹ ਜੇਲ੍ਹ ਸੁਪਰਡੈਂਟ ਦੀ ਹੈ, ਅਤੇ ਅਕੋਰਡਿੰਗਲੀ ਉਹ ਆਪਣਾ ਫੈਸਲਾ ਲੈ ਕੇ ਇਹ 'ਤੇ ਕੀ ਕਰਨਾ, ਐਕਸ਼ਨ ਕਰਨਾ। ਇਹਨਾਂ ਨੇ ਉਸ ਚਿੱਠੀ ਨੂੰ ਰਿਲੀਜ਼ ਕੀਤਾ ਇਹ ਕਹਿ ਕੇ ਕਿ ਸਾਨੂੰ ਪ੍ਰਵਾਨਗੀ ਮਿਲ ਗਈ ਹੈ ਰਾਜਵਾਲਾ ਨਾਲ ਮੁਲਾਕਾਤ ਕਰਨ ਦੀ, ਅਤੇ ਸਾਡਾ ਦੋ ਮੈਂਬਰੀ ਵਫਦ ਕੱਲ੍ਹ ਬਲਵੰਤ ਸਿੰਘ ਰਾਜਵਾਲਾ ਨਾਲ ਮੁਲਾਕਾਤ ਕਰੇਗਾ। ਹੁਣ ਜਿਹੜੀ ਇਹ ਤੁਸੀਂ ਵਰਡਿੰਗ ਪੜ੍ਹੀ ਹੈ ਚਿੱਠੀ ਦੀ, ਉਹਦੇ ਵਿੱਚ ਕਿਤੇ ਵੀ ਪ੍ਰਵਾਨਗੀ ਨਹੀਂ ਹੈ, ਚਿੱਠੀ ਰੈਫਰ ਹੋਈ ਹੈ। ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀ ਉਹ ਵਿਦ ਕਮੈਂਟ ਜੇਲ੍ਹ ਵਿਭਾਗ ਨੇ ਜੇਲ੍ਹ ਸੁਪਰਡੈਂਟ ਨੂੰ ਭੇਜਤਾ, ਵੀ ਜੇਲ੍ਹ ਸੁਪਰਡੈਂਟ ਨੂੰ ਲਿਖਿਆ ਵੀ ਯੂ ਆਰ ਕੰਪੀਟੈਂਟ ਅਥਾਰਟੀ, ਤੁਸੀਂ ਸਮਰਥ ਅਥਾਰਟੀ, ਪੰਜਾਬੀ ਸਮਰਥ ਅਥਾਰਟੀ ਲਿਖਿਆ ਹੋਇਆ ਕਿ ਤੁਸੀਂ ਸਮਰਥ ਅਥਾਰਟੀ ਹੋ ਤਾਂ ਤੁਸੀਂ ਫੈਸਲਾ ਇੱਥੇ ਇਹ ਜੋ ਲੈਣਾ ਲਓ। ਉਹਨੂੰ ਹੁਣ ਜੇ ਇੰਟਰਪ੍ਰੈਟ ਕਰਨਾ ਕਿ ਇਹ ਸਾਨੂੰ ਪਰਮਿਸ਼ਨ ਮਿਲੀ ਹੈ, ਪਰਮਿਸ਼ਨ ਤਾਂ ਉਹਦੇ 'ਚ ਮੈਨੂੰ ਤਾਂ ਲੱਗਦੀ ਨਹੀਂ ਗੀ। ਜੇਲ੍ਹ ਸੁਪਰਡੈਂਟ ਨੇ ਵੀ ਜਿਹੜਾ ਇਸ ਤੋਂ ਬਾਅਦ ਪ੍ਰੈਸ ਨੋਟ ਰਿਲੀਜ਼ ਕੀਤਾ ਉਹਦੇ 'ਚ ਬੜਾ ਕਲੀਅਰ ਕੀਤਾ ਮੈਂ ਸਾਰਾ ਗੱਲ ਵੀ ਇਹ ਚਿੱਠੀ ਰੈਫਰ ਹੋਈ ਹੈ ਜੇਲ੍ਹ ਸੁਪਰਡੈਂਟ ਨੂੰ, ਤਾਂ ਜੇਲ੍ਹ ਸੁਪਰਡੈਂਟ ਕੰਪੀਟੈਂਟ ਅਥਾਰਟੀ, ਉਹ ਕਹਿੰਦਾ ਮੈਂ ਪਰਮਿਸ਼ਨ ਦਿੱਤੀ ਨਹੀਂ ਗੀ। ਸੋ ਸਿਚੁਏਸ਼ਨ ਇਹ ਹੈ, ਉਹਨੂੰ ਇਹ ਆਪਣੇ ਢੰਗ ਨਾਲ ਇੰਟਰਪ੍ਰੈਟ ਕਰਕੇ ਪੇਸ਼ ਕਰ ਰਿਹਾ। ਚਲੋ ਇਹ ਤਾਂ ਇਹਨਾਂ ਦੀ ਆਪਣੀ ਸਿਆਸਤ ਹੈਗੀ ਹੈ ਕਿ ਕਿਸੇ ਇਸ਼ੂ ਨੂੰ ਕਿਵੇਂ ਇਹਨਾਂ ਨੇ ਅੱਗੇ ਪੇਸ਼ ਕਰਨਾ ਹੈ। ਇਹ ਬਿਕਰਮ ਸਿੰਘ ਮਜੀਠੀਆ ਅਤੇ ਵਿਰਸਾ ਸਿੰਘ ਮਲਟੋਹਾ ਦੋ ਲੀਡਰਾਂ ਨੇ ਮਿਲਣ ਗਏ ਸੀਗੇ ਇਹ ਚਿੱਠੀ ਦੀ ਬੇਸਿਸ 'ਤੇ, ਅਤੇ ਉਹਨਾਂ ਨੇ ਮਿਲਣ ਨਹੀਂ ਦਿੱਤਾ। ਹੁਣ ਅਸਲੀ ਸਿਚੁਏਸ਼ਨ ਇਹ ਹੈ, ਤੁਸੀਂ ਕਿਸੇ ਨੂੰ ਵੀ ਚਿੱਠੀ ਪੜ੍ਹਾ ਲਓ, ਤੁਸੀਂ ਖੁਦ ਹੀ ਪੜ੍ਹੀ ਹੈ, ਭਾਵੇਂ ਇੱਕ ਵਾਰੀ ਫਿਰ ਪੜ੍ਹ ਦਿਓ ਕਿ ਇਬਾਰਤ ਕੀ ਹੈ ਇਹਦੀ, ਉਸ ਇਬਾਰਤ ਦੇ ਵਿੱਚੋਂ ਘੱਟੋ ਘੱਟ ਮੈਨੂੰ ਤਾਂ ਕਿਤੇ ਪਰਮਿਸ਼ਨ ਨਜ਼ਰ ਨਹੀਂ ਆਉਂਦੀ। ਹਾਂ, ਇਹ ਲੋਕ ਜਿਨ੍ਹਾਂ ਨੇ ਪਰਮਿਸ਼ਨ ਲਈ ਹੈ ਉਹ ਸਾਡੇ ਨਾਲੋਂ ਜ਼ਿਆਦਾ ਕੰਪੀਟੈਂਟ ਹੈ ਇਸ ਗੱਲ ਦੇ ਉੱਤੇ ਆ ਕੇ, ਅਤੇ ਉਹਨਾਂ ਨੂੰ ਇੰਟਰਪ੍ਰਿਟੇਸ਼ਨ ਜੇ ਲੱਗਦੀ ਹੈ ਕਿ ਪਰਮਿਸ਼ਨ ਹੈਗੀ ਹੈ ਤਾਂ ਗੱਲ ਵੱਖਰੀ ਹੈਗੀ, ਲੇਕਿਨ ਮੈਨੂੰ ਤਾਂ ਘੱਟੋ ਘੱਟ ਇਹਦੀ ਪਰਮਿਸ਼ਨ ਕਿਤੇ ਵੀ ਨਜ਼ਰ ਨਹੀਂ ਆਉਂਦੀ। ਤੇ ਇਹੀ ਲਾਈਨ ਜੇ ਤੁਸੀਂ ਮੈਨੂੰ ਆਗਿਆ ਦਿਓ, ਸਰਦਾਰ ਹਮੀਰ ਸਿੰਘ ਹੋਣਾ ਦੀ ਇੱਕ ਟਿੱਪਣੀ ਲਈਏ ਇੱਥੇ, ਉਹ ਵੀ ਬੜੀ ਅਹਿਮ ਰਹੂਗੀ, ਫਿਰ ਆਪਾਂ ਅੱਗੇ ਚੱਲਦੇ ਹਾਂ। ਜਿਹੜੀ ਇਹ ਮਾਮਲੇ 'ਚ ਮਿਲਣ ਦਿੱਤਾ ਜਾਣਾ ਚਾਹੀਦਾ ਸੀ, ਕਿਉਂ ਨਹੀਂ ਮਿਲਣ ਦਿੱਤਾ ਗਿਆ, ਇਹਦੇ ਉੱਤੇ ਵੀ ਜਾਂਦੇ ਹਾਂ, ਤੇ ਫਿਰ ਜਿਹੜਾ ਭਾਈ ਸ਼ਬਦ ਕਰਕੇ ਐਡਰੈਸ ਸਰਕਾਰੀ ਕਾਗਜ਼ਾਂ 'ਚ ਕੀਤਾ ਜਾ ਰਿਹਾ, ਇਹਦੇ ਕੀ ਅਰਥ ਲਈਏ? ਇਹ ਆਮ ਭਾਸ਼ਾ ਦਾ ਸ਼ਬਦ ਹੈ, ਲੋਕਾਂ ਦਾ ਸ਼ਬਦ ਹੈ, ਸਰਕਾਰ ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਦੇ ਵਿਸ਼ੇਸ਼ਣਾਂ ਨਾਲ ਅੱਗੇ ਨਹੀਂ ਵਧਾਉਂਦੀ, ਇਹ ਵੀ ਇੱਕ ਪਹਿਲੂ ਹੈ। ਸਰਦਾਰ ਵੀਰ ਸਿੰਘ, ਮੈਂ ਭਾਈ ਵਾਲੀ ਗੱਲ ਪਹਿਲਾਂ ਖਤਮ ਕਰ ਦਿਆਂ, ਜੇ ਤੁਸੀਂ ਕਹੋ ਤਾਂ ਤੁਹਾਡੀ ਮਰਜ਼ੀ। ਕਰ ਦਿਓ। ਭਾਈ ਲਫ਼ਜ਼ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਸੈਂਬਲੀ ਦੇ ਵਿੱਚ ਯੂਜ਼ ਕੀਤਾ ਸੀ ਬਲਵੰਤ ਸਿੰਘ ਰਾਜੋਵਾਲਾ ਵਾਸਤੇ, ਜਦੋਂ ਅਸੈਂਬਲੀ ਨੇ ਇੱਕ ਮਤਾ ਪਾਸ ਕੀਤਾ ਮਰਸੀ ਪਟੀਸ਼ਨ ਦੇ ਮਾਮਲੇ ਦੇ ਵਿੱਚ, ਫਾਂਸੀ ਦੀ ਸਜ਼ਾ ਦੇ ਮਾਮਲੇ ਦੇ ਵਿੱਚ, ਜਦੋਂ ਇਹ ਫਾਂਸੀ ਦੀ ਸਜ਼ਾ ਹੋਈ ਸੀ ਉਸ ਤੋਂ ਬਾਅਦ ਅਸੈਂਬਲੀ ਦੇ ਵਿੱਚ ਮਤਾ ਆਇਆ ਸੀਗਾ, ਇਸ਼ੂ ਟੇਕਅਪ ਕੀਤਾ ਗਿਆ ਸੀਗਾ, ਜਦੋਂ ਪੰਜਾਬ ਦੇ ਵਿੱਚ ਸਾਰੇ ਰੌਲਾ ਪੈ ਗਿਆ ਸੀ, ਉਸ ਤੋਂ ਬਾਅਦ ਇਹ ਮਰਸੀ ਪਟੀਸ਼ਨ ਹੁੰਦੀ ਹੈ, ਅਸੈਂਬਲੀ ਟੇਕਅਪ ਹੁੰਦਾ, ਉਹ ਤੁਸੀਂ ਮਤਾ ਚੱਕੋ। ਉਹਦੇ 'ਚ ਸਰਦਾਰ ਬਾਦਲ ਨੇ ਭਾਈ ਰਾਜਵਾਲਾ ਲਫ਼ਜ਼ ਯੂਜ਼ ਕੀਤਾ, ਇਹ ਉੱਥੋਂ ਸਰਕਾਰੀ ਰਿਕਾਰਡ ਦੇ ਵਿੱਚ ਭਾਈ ਰਾਜਵਾਲਾ ਚੱਲ ਪਿਆ। ਹੁਣ ਜੋ ਅਸੈਂਬਲੀ ਦੇ ਰਿਕਾਰਡ 'ਤੇ ਬਾਦਲ ਸਾਹਿਬ ਨੇ ਭਾਈ ਰਾਜਵਾਲਾ ਵਰਤਿਆ ਹੈ, ਅਤੇ ਉਦੋਂ ਤੋਂ ਬਾਅਦ ਲਗਾਤਾਰ ਇਹ ਲਫ਼ਜ਼ ਇਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ। ਸੋ ਜਿਹੜਾ ਇਹਦਾ ਓਰੀਜਿਨ ਹੈ ਸਰਕਾਰੀ ਪੱਧਰ ਦੇ ਉੱਤੇ ਆ ਕੇ, ਉਹ ਸਰਦਾਰ ਬਾਦਲ ਮੁੱਖ ਮੰਤਰੀ
सरदार बादल अकाली दल के प्रधान के तौर पर नहीं कह रहा मैं, सरदार प्रकाश सिंह बादल मुख्यमंत्री तो असैम्बली दे विच उस सीट पर खड़े हो के जिस सीट पर किस वेले वो मुख्यमंत्री बैठता सीगा जिन्हों मारन दे विच राजू भाई राजवाड़ा शामिल सी। सो ये बहुत इंटरेस्टिंग पहलू है, सीट उ है जोड़ा पहला मुख्यमंत्री से उन्होंने मारिया बलवंत सिंह राजवाणा दे उस केस के शामिल सजा उस केस के हुई सी जी। उस सीट पर खड़े हो के सरदार बादल उन्होंने भाई राजवाणा कह रहे। सो ये लफ्ज उतों आता है, मैं इन्ना की रिमाइंड करवाना सी। मैं सरदार हमीर सिंह जी जी गल देख रहा है, एक तो अभी तो समझना कि गलती ना कर रहे हो, और जिहड़ा मैं बिक्रम सिंह मजीठिया वालों ये अगे वधाया गया पत्र, इस पत्र दे विच उन्होंने क्लीयर लफ्जां च लिखिया ये वो चिट्ठी है जिस विच एडीजीपी जेल्स ने मंजूरी दित्ती सी। अगे उन्होंने पाया वा विस्मक चिन्ह पंजाबी च लाल रंग च, मंजूरी होण दे बावजूद भी अज भगवंत मान दे तानाशाही हुक्म ते मुलाकात कराउण तों भज गए। हुण ये चिट्ठी जिहड़ी आ इह तुसीं मैं पहला पाड़ी दित्ती आ, दूजे बन्ने ना मिल देण दी की तोका? पर जे दूजे बन्ने देखिया जावे तां सेंसिटिव इशू सीगा, और कल तों भुख हड़ताल ते राजवाणा ने जाणा है, ते जेल प्रशासन लई ते सब तों वड्डी सिरदर्दी है। सो जेल प्रशासन अपने पद्धर ते की कर रहा है इन्हां मामलियां नूं लै के? जे अकाली दल दे दो बंदे बिक्रम सिंह मजीठिया ने कहा भी जे कल नूं कुछ हो जांदा सरकार दी जिम्मेवारी होगी, फिर उन्हां दविंदरपाल भुल्लर दे वी नाल सारे मामले जोड़े, पहली नजरे तुहानूं लगदा है कि सरकार ने परमिशन दे के रोकिया जिवें क्लेम कीता गया? मैनूं लगदा जिहड़ा चिट्ठी पढ़ के सुणाई है, चिट्ठी फिर रही है इत्थे, उह परमिशन वाली तां चिट्ठी नहीं है। उन्होंने रैफर करती है अगे, मतलब जेल सुपरडेंट नूं, जेल सुपरडेंट ने डिसीजन लेना सी, जेल सुपरडेंट ने हवाला दिंदे होए 2022 दे जिहड़े रूल्स रेगुलेशन ने उह डिनाई करती। लिखती तो हैगी यही गल के परमिशन डिनाई जी हो गई उस पद्धर के उत्ते। हुण सवाल केवल यह है कि इदू पहला भी थोड़े दिन होए ने अजे 3 मैंबर श्रोमणी गुरुद्वारा प्रबंधक कमेटी के प्रधान, उहदे जनरल सैकटरी ते उहदे एक होर आगू, 3 मिल के आए ने राजवाणा नूं, राजवाणा उन्हां नूं कि वह सारी गल डिस्कस होई है कि क्यों तुसीं इह करदे हो। सारा कुछ ही अजकल जेकर SGPC की अगवाई च हो रहा है, अकाली दल उहदी सपोर्टिंग रोल च है, अजे अकाली दल मेन रोल च नहीं है कि वह लीड कर रहा हो, नाल नाल सपोर्टिंग रोल च SGPC होगी। अजे जिन्ने प्रोग्राम उलीके जा रहे ने वह सारे प्रोग्रामा दे विच श्रोमणी गुरुद्वारा प्रबंधक कमेटी ही, चाहे वह 8 मैंबरी कमेटी की मीटिंग बुलाई, चाहे अगला सिरां ते रख के जिहड़े हुण जाणे ने अगे वह भी श्रोमणी गुरुद्वारा प्रबंधक कमेटी के प्रधान मतलब प्रैस कॉन्फ्रेंस करके दसते हैं कि असीं सारियां जथेबंदियां नूं सद्दिया नानकसरियां समेत उत्थे तक जावांगे, बंगला साहब तों राष्ट्रपति नूं जिहड़े 26 लख सिग्नेचरां दीआं फंडां लै के, और ये सारिया चीज़ा राजवाणा नूं अपील उह करके आए ने कि ना करो। असीं नाल उहनां ने यह भी आके दस्सिया सी आप कि सिख ट्रडिशन दे विच सिख रवायतां दे अनुसार मरन वरत जां भुख हड़ताल ठीक नहीं हुंदी, सिख सिधांतां दे मुताबक ये तुसीं ना करो। पर उहनां ने नाल नाल यह भी दस्सिया सी कि राजवाणा ने कहा मेरे कोल यही हल हुंदा, मैं यही करदा जदों भी कोई गल आएगी, मैं इहदे ते कायम हाँ, जेकर तुसीं नहीं पटीशन नहीं मर्सी पटीशन वापस लै लो, ते नाल जिहड़ा पहला वाला कीता सी उत्थे जाके माफी मंगो अकाल तख्त ते कि तुसीं नहीं प्रॉपरली काम कर सके पंथ की सेवा दे विच जां पंथ दे मामले च। हुण जदों डेट इक रह गई तां जदों बिक्रम मजीठिया ते विरसा सिंह बटोआ जांदे ने, वैसे तां इह बहुत बड़ी गल नहीं, मैनूं लगदा बिना मतलब की गल, जेकर परमिशन नॉर्मली जिवें दित्ती जांदी उवें दे दिंदे, दो बंदे मिल के आ जांदे तां किड्डा कु वड्डा फर्क पै जाणा सी। ਜਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਾਲੋਂ ਜ਼ਿਆਦਾ ਰਾਜਵਾਣਾ ਗੱਲ ਇਹਨਾਂ ਦੀ ਮੰਨ ਲੈਂਦੇ, ਬਿਕਰਮ ਸਿੰਘ ਮਜੀਠੀਆ ਜਾਂ ਵਿਰਸਾ ਸਿੰਘ ਬਟੋਆ ਦੀ ਜਾਂ ਰੁਤਬਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਵੱਡਾ, ਜਾਂ ਜੇ ਗੱਲ ਹੀ ਕਰਨੀ ਸੀ ਉਹਨਾਂ ਦੀ ਮੰਨ ਲੈਂਦੇ ਤਾਂ ਕੀ ਮਨਾ ਕੇ ਆ ਜਾਂਦੇ? ਜੇ ਮਨਾ ਕੇ ਵੀ ਆ ਜਾਂਦੇ ਮੰਨ ਲਓ, ਜੇ ਉਹ ਮੰਨ ਵੀ ਲੈਂਦੇ ਤਾਂ ਸ਼ਾਇਦ ਸਰਕਾਰ ਨੂੰ ਵੀ ਸੌਖਾ ਸੀ ਤੇ ਇਹਨਾਂ ਨੂੰ ਵੀ ਸੌਖਾ ਸੀ। ਜੇ ਨਾ ਮਨਾ ਕੇ ਆ ਜਾਂਦੇ ਇਹਨਾਂ ਦੀ ਇੱਕ ਕਾਰਵਾਈ ਪੈ ਜਾਂਦੀ ਵੀ ਅਸੀਂ ਤਾਂ ਟਰਾਈ ਕੀਤੀ ਸੀ, ਤੇ ਕਾਰਵਾਈ ਦੀ ਉਹ ਗੱਲ ਹੈ, ਹੁਣ ਤੱਕ ਕਾਰਵਾਈਆਂ ਪੈਂਦੀਆਂ ਆ ਰਹੀਆਂ ਨੇ। ਜੇ ਇਹ ਹੁੰਦਾ ਨਾ, ਜੇ ਇਸ਼ੂ ਹੁੰਦਾ ਅਸਲ 'ਚ ਚੱਕਣਾ ਉਸ ਸਮੇਂ ਤੋਂ ਲੈ ਕੇ 11 ਸਾਲ 8 ਮਹੀਨੇ ਤੋਂ ਲੈ ਕੇ ਜਦੋਂ ਤੋਂ ਚੱਕੀ 'ਚ ਬੰਦ ਹੈ, ਜਦੋਂ ਤੋਂ ਮਰਸੀ ਪਟੀਸ਼ਨ ਫਾਈਲ ਹੈ, ਔਰ ਉਹਦੇ ਬੜਾ ਵੱਡਾ ਹਿੱਸਾ, ਵੱਡਾ ਵੱਡਾ ਸਮਾਂ ਜਿਹੜੀ ਜੂਨੀਅਰ ਗੌਰਮੈਂਟ ਦੇ ਵਿੱਚ ਮਿਨਿਸਟਰੀ ਵੀ ਤੁਹਾਡੇ ਕੋਲ ਸੀ, ਤੁਹਾਡਾ ਤਾਲਮੇਲ ਸੀ, ਤੁਸੀਂ NDA ਦੇ ਮੈਂਬਰ ਸੀ,
ਉਦੋਂ ਸਿੱਧਤ ਨਾਲ ਉਠਾਇਆ ਜਾਂਦਾ ਤਾਂ ਸ਼ਾਇਦ ਅੱਗੇ ਵੱਧ ਸਕਦੀ ਸੀ ਗੱਲ, ਸ਼ਾਇਦ ਅੱਗੇ ਵਧੀ ਵੀ 550 ਸਾਲਾਂ ਤੇ ਗੁਰੂ ਨਾਨਕ ਸਾਹਿਬ ਦੇ, ਜਦੋਂ ਉਹ 8 ਬੰਦਿਆਂ ਦਾ ਨਾਂ ਲਿਖਿਆ ਜਿਹ 'ਚ ਭਾਈ ਰਾਜੋਆਣਾ ਦਾ ਵੀ ਨਾਮ ਲਿਖਿਆ, ਜਿਹਦੇ 'ਚ ਕੈਟਾਗਰੀਕਲੀ ਉਹਦੇ 'ਚ ਡਿਸਕਸ ਹੋਈ ਆ ਉਹ ਚਿੱਠੀ 'ਚ ਕਿ ਕੋਈ ਵੀ ਤਰੀਕਾ ਵਰਤ ਕੇ ਪਹਿਲਾਂ ਕਮਿਊਟ ਕਰਨੀ ਹੈ ਇਹਨਾਂ ਦੇ, ਇਹਦੇ ਇਕੱਲੇ ਦੇ ਮਾਮਲੇ ਦੇ ਵਿੱਚ ਆਰਟੀਕਲ 161 ਲਾਗੂ ਹੁੰਦਾ, ਆਰਟੀਕਲ 72 ਲਾਗੂ ਹੁੰਦਾ, ਜਾਂ ਕੋਈ ਹੋਰ ਕਾਨੂੰਨ ਲਾਗੂ ਕਰਕੇ ਆਪਾਂ ਇਹ ਕਰਨਾ, ਉਹਦੇ 'ਚ ਡਿਸੀਜਨ ਲਿਖਿਆ ਹੋਇਆ ਹੈ। ਔਰ ਉਦੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਹੋਣਾ ਸੀ, ਇਹ ਇੱਕ ਕਦਮ ਸੀ, ਅਗਲਾ ਕਦਮ ਹੋਮ ਮਿਨਿਸਟਰੀ ਤੱਕ ਜਾਣਾ ਸੀ ਜਾਂ ਯੂਟੀ ਵੱਲੋਂ ਉਹ ਇੱਕ ਫਾਈਲ ਰਿਪੋਰਟ ਬਣ ਕੇ ਜਾਣੀ ਸੀ 72 ਆਰਟੀਕਲ ਦੇ ਤਹਿਤ। ਉਦੋਂ ਅੱਗੇ ਕਿਸੇ ਨੇ ਕੁਛ ਨਹੀਂ ਕੀਤਾ, ਲਗਭਗ 7-8-10 ਮਹੀਨੇ ਕੋਲੀਸ਼ਨ ਰਹੀ ਹੈ ਉਸ ਪੱਧਰ ਦੇ ਉੱਤੇ ਤੇ ਮਾਮਲਾ ਫਸ ਗਿਆ। ਹੁਣ ਫਸੇ ਹੋਏ ਮਾਮਲੇ ਦੇ ਵਿੱਚ ਤਾਂ ਕੀਤਾ ਕੀ ਜਾਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਫੈਸਲਾ ਲੈ ਲਿਆ ਕਿ ਪਟੀਸ਼ਨ ਅਸੀਂ ਵਾਪਸ ਨਹੀਂ ਲਵਾਂਗੇ, ਜਿਹੜਾ ਆਪਣੇ ਕੋਲ ਹੁਣ ਕੱਲ ਦੀ ਜਿਹੜੀ ਉਹਨਾਂ ਦੀ ਮੀਟਿੰਗ ਸੀ ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਅਸੀਂ ਮਰਸੀ ਪਟੀਸ਼ਨ ਵਾਪਸ ਨਹੀਂ ਲਵਾਂਗੇ, ਔਰ ਇਸੇ ਲਈ ਉਹ 20 ਤਰੀਕ ਦਾ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਕਿ ਉੱਧਰ ਲਵਾਂਗੇ, ਬਾਕੀ ਪ੍ਰੋਗਰਾਮ ਉਦੋਂ ਬਾਅਦ ਦੇਖਾਂਗੇ। ਮਤਲਬ ਉਹ ਤੋਂ ਬਾਅਦ ਸਕੋਪ ਕੀ ਹੈ ਕਿ ਕੋਈ ਮੋਰਚਾ ਲਾਉਣ ਦਾ ਇਰਾਦਾ ਹੈ, ਦਬਾਅ ਕਿਵੇਂ ਬਣੂਗਾ, ਜੇ ਭੁੱਖ ਹੜਤਾਲ ਕੰਟੀਨਿਊ ਰਹਿੰਦੀ ਹੈ 5 ਤਰੀਕ ਤੋਂ ਬਾਅਦ, ਇੱਕ ਨਵਾਂ ਸਿਸਟਮ ਸ਼ੁਰੂ ਹੋ ਜਾਏਗਾ, ਇੱਕ ਨਵਾਂ ਦਬਾਅ ਸ਼ੁਰੂ ਹੋ ਜਾਏਗਾ ਅਕਾਲੀ ਲੀਡਰਸ਼ਿਪ ਤੇ ਕਿਸੇ ਨਾ ਕਿਸੇ ਰੂਪ ਚ। ਹਾਂ, ਇਕੱਲੇ ਅਕਾਲੀ ਲੀਡਰਸ਼ਿਪ ਤੇ ਹੀ ਸ਼ੁਰੂ ਨਹੀਂ ਹੋਏਗਾ, ਮੇਰਾ ਖਿਆਲ ਹੈ ਇਹ ਜੇਲ ਅਥਾਰਟੀ ਜਿਹਨੂੰ ਤੇ ਬਾਕੀਆਂ ਨੂੰ ਵੀ ਜਸਟਿਸ ਸਿਸਟਮ ਤੇ ਵੀ ਇੱਕ ਸਵਾਲੀਆ ਨਿਸ਼ਾਨ ਲੱਗੂਗਾ, ਉੱਧਰ ਵੀ ਤਾਂ ਜਾਣਗੀਆਂ ਇਹ ਚੀਜ਼ਾਂ ਕਿ ਦੇਸ਼ ਦੀ ਸਰਕਾਰ, ਦੇਸ਼ ਦੀ ਹੋਮ ਮਿਨਿਸਟਰੀ ਜਾਂ ਪ੍ਰਾਈਮ ਮਿਨਿਸਟਰ, ਜੇਕਰ ਨਹੀਂ, ਜੇ ਸੁਪਰੀਮ ਕੋਰਟ ਨੇ ਕੁਝ ਜੱਜਮੈਂਟਾਂ ਇਹੋ ਜਿਹੀਆਂ ਦਿੱਤੀਆਂ ਸੀ ਇਦੋਂ ਪਹਿਲਾਂ, ਜਿਹੜੇ ਇਹਨੇ ਵੀ ਇੰਨਾ ਲੰਬਾ ਸਮਾਂ ਕੀ ਮਤਲਬ ਕਤਲ ਦੇ ਮੁਕੱਦਮੇ 'ਚ ਜੇ ਤੁਹਾਡੇ ਤੁਸੀਂ ਫਾਂਸੀ ਦੀ ਸਜ਼ਾ ਦਿੱਤੀ ਹੋਈ ਹੈ ਜਾਂ ਉਹਨੂੰ ਕਮਿਊਟ ਕਰੋ ਜਾਂ ਉਹਨੂੰ ਐਗਜੀਕਿਊਟ ਕਰੋ, ਕੁਛ ਤਾਂ ਕਰਨ ਦੀ ਗੱਲ ਹੁੰਦੀ ਹੈ ਨਾ, ਇੰਨਾ ਲੰਬਾ ਸਮਾਂ ਤਾਂ ਕਿਸੇ ਵੀ ਹਿਊਮਨ ਰਾਈਟਸ ਦੇ ਦਾਇਰੇ 'ਚ ਨਹੀਂ ਆਉਂਦੀ, ਕਿਸੇ ਨਿਆਂ ਸਿਸਟਮ ਦੇ ਦਾਇਰੇ 'ਚ ਨਹੀਂ ਆਉਂਦੀ। ਇਹਦਾ ਮਤਲਬ ਪ੍ਰੈਸ਼ਰ ਤਾਂ ਦੋਨੋਂ ਪਾਸੇ ਇੱਕ ਲੈਵਲ ਦਾ ਖੜਾ ਹੋਊਗਾ, ਪਰ ਕਿਉਂਕਿ ਪੰਥਕ ਜਿੱਥੇ ਅਕਾਲੀ ਦਲ ਰਿਵਾਈਵ ਕਰਨਾ ਚਾਹੁੰਦਾ ਆਪਣੇ ਆਪ ਨੂੰ, ਉਹਦੇ ਤੇ ਓਨਸ ਜ਼ਿਆਦਾ ਆਊਗਾ ਕਿ ਤੁਸੀਂ ਦੱਸੋ ਹੁਣ ਕੀ ਕਰ ਰਹੇ ਹੋ। ਉਹਨਾਂ ਲਈ ਇੱਕ ਦਬਾਅ ਬਣਨ ਤੋਂ ਬਾਅਦ ਕੋਈ ਚਾਰਾ ਜੋਈ ਉਹਨਾਂ ਨੂੰ ਕਰਨੀ ਪਏਗੀ, ਕਰਦੇ ਕੀ ਨੇ ਇਹ ਉਦੋਂ ਬਾਅਦ ਦਾ ਕੁਐਸਚਨ ਹੈ, ਜਾਂ ਕੇਵਲ ਰਸਮ ਤੱਕ ਹੀ ਸੀਮਤ ਹੋਏਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਆਲ ਟਫ ਹੋ ਜਾਏਗੀ ਸਿਚੁਏਸ਼ਨ ਪੋਲੀਟੀਕਲੀ। ਸਰਦਾਰ ਜਗਤਾਰ ਸਿੰਘ ਜੀ, ਇੱਥੋਂ ਇੱਕ ਸਵਾਲ ਮੈਂ ਲੈ ਕੇ ਅੱਗੇ ਵਧਣਾ ਚਾਹੂੰਗਾ, ਉਹ ਇਹ ਕਿ ਜੇ 5 ਤਰੀਕ ਕੱਲ ਹੈ ਨਾ, ਤਾਂ ਕੱਲ ਤੋਂ ਜੇ ਭੁੱਖ ਹੜਤਾਲ ਸ਼ੁਰੂ ਹੋ ਜਾਂਦੀ ਤੇ ਅਕਾਲੀ ਦਲ ਤਾਂ ਜਾ ਕੇ 20 ਤਰੀਕ ਨੂੰ ਆਪਣਾ ਮੈਮੋਰੈਂਡਮ ਦੇਣ ਲਈ ਤਿਆਰੀਆਂ ਕਰਕੇ ਬੈਠਾ, 15 ਦਿਨ ਹੋ ਚੁੱਕੇ ਹੋਣਗੇ ਰਾਜੋਵਾਲਾ ਨੂੰ ਬਿਨਾਂ ਕੁਝ ਖਾਏ, 15 ਦਿਨਾਂ ਚ ਉਹਨਾਂ ਦੀ ਸਿਹਤ ਖਰਾਬ ਵੀ ਹੋ ਸਕਦੀ, ਔਰ ਇਹ ਇੰਨਾ ਲੰਬਾ ਕਿਉਂ ਰੱਖਿਆ ਗਿਆ ਵਿੱਚ ਵਕਤ? ਭਾਈ ਵੀ ਤਾਂ ਇੱਕ ਸਵਾਲ ਉੱਠਦਾ ਹੀ ਹੈ ਨਾ ਕਿ ਜੇ ਲੜਨਾ ਹੀ ਆ ਤਾਂ 6 ਨੂੰ 8 ਨੂੰ 10 ਨੂੰ ਜਾਂ 4 ਨੂੰ ਕਿਉਂ ਨਹੀਂ ਸੀ? ਇਹ ਮਹਿਜ ਰਸਮਾਂ ਤੱਕ ਜੇ ਗੱਲ ਵਾਪਰਦੀ ਹੈ ਕਿ ਸਾਨੂੰ ਪੰਥਕ ਹੋਣ ਦਾ ਇੱਕ ਸਰਟੀਫਿਕੇਟ ਮੁੜ ਕੇ ਮਿਲ ਜੇ, ਅਸੀਂ ਹੀ ਪੰਥ ਦੀਆਂ ਲੜਾਈਆਂ ਲੜ ਸਕਦੇ ਹਾਂ, ਅਸੀਂ ਹੀ ਸਿੱਖ ਮਾਮਲੇ ਵਧਾ ਸਕਦੇ ਹਾਂ ਅੱਗੇ, ਇਹ ਸਵਾਲ ਤਾਂ ਹੈ ਹੀ ਆ। ਦੂਜੇ ਬੰਨੇ ਜਿਹੜੀਆਂ ਧਿਰਾਂ ਬੀਜੇਪੀ ਨਾਲ ਜੁੜੀਆਂ ਹੋਈਆਂ ਉਹਨਾਂ ਦੇ ਸਾਹਮਣੇ ਵੀ ਤਾਂ ਸਵਾਲ ਹੋਊਗਾ ਨਾ, ਉਹ ਪੰਜਾਬ ਦੇ ਵਿੱਚ ਅੱਗੇ ਨਾਲੋਂ ਹੋਰ ਆਈਸੋਲੇਟ ਹੋਣਗੇ ਜੀ। ਗੱਲ ਬਿਕਰਮ ਮਜੀਠੀਆ ਡਬਲ ਟੋਏ ਨੂੰ ਡੱਕਣ ਦੀ ਨਹੀਂ ਹੈ, ਮਾਮਲਾ ਤਾਂ ਇਸ ਗੱਲ ਦਾ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਸ ਕਿਸ ਪੱਧਰਾਂ ਤੇ ਵਿਚਰਨਾ ਚਾਹ ਰਿਹਾ। ਗੱਲ ਇਹ ਕਿ ਜੇ ਕੱਲ ਤੋਂ ਭੁੱਖ ਹੜਤਾਲ ਸ਼ੁਰੂ ਹੋ ਜਾਂਦੀ ਹੈ ਤੇ ਜਿਹੜੇ ਇਹਦੇ ਰੈਪਰਕਸ਼ਨਸ ਹੈ ਨਾ ਪੰਜਾਬ ਦੇ ਵਿੱਚ, ਉਹ ਇਮੀਡੀਏਟ ਹੋਣੇ ਸ਼ੁਰੂ ਹੋ ਜਾਣਗੇ। ਉਹ ਰੈਪਰਕਸ਼ਨ ਹੁੰਦੇ ਆ ਕਿ ਸਿਸਟਮ ਦੇ ਵਿੱਚ ਟੈਂਸ਼ਨ ਬਿਲਡਅਪ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਸਿਆਸੀ ਮਾਹੌਲ ਹੈ। ਗੱਲ ਇਹ ਹੈ, ਇਹ ਨਹੀਂ ਹੈ ਕਿ ਅਕਾਲੀ ਦਲ ਰਿਵਾਈਵ ਹੁੰਦਾ ਨਹੀਂ ਹੁੰਦਾ, ਜਿਹੜੀ ਸਿੱਖ ਸਟ੍ਰੀਮ ਹੈ ਉਹ ਐਕਟੀਵੇਟ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜਾ ਪੁਰਾਣਾ ਜਿਹੜਾ ਤਜਰਬਾ ਹੈ, ਮੈਂ ਉਹਦੇ ਬੇਸੇ 'ਤੇ ਗੱਲ ਕਰ ਰਿਹਾ। ਅਤੇ ਜਦੋਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀਗੀ, ਸਰਕਾਰ ਤਾਂ ਅਕਾਲੀ ਦਲ ਦੀ ਸੀਗੀ, ਪੰਜਾਬ 'ਚ ਵਰਚੁਅਲੀ ਅੱਗ ਲੱਗਣ ਵਾਲਾ ਮਾਹੌਲ ਹੋ ਗਿਆ ਸੀਗਾ, ਅਤੇ ਗੁਰਦਾਸਪੁਰ ਤਾਂ ਗੋਲੀ ਵੀ ਚੱਲ ਗਈ ਸੀ, ਇੱਕ ਬੰਦਾ ਮਰ ਗਿਆ ਸੀਗਾ ਜਸਪਾਲ ਸਿੰਘ। ਸੋ ਉਸ ਜਿਹੜੀ ਸਿਸਟਮ ਹੈ ਨਾ ਪੰਜਾਬ ਦਾ, ਉਹ ਐਕਟੀਵੇਟ ਹੋ ਜਾਂਦਾ। ਸੋ ਉਹ ਗੱਲ ਉਹਨੂੰ ਬਚਾਉਣ ਦੀ ਹੈ। ਮੈਂ ਸਿਰਫ ਇਹ ਜਿਹੜੇ ਲੀਗਲ ਪਹਿਲੂ ਹੈ ਜਾਂ ਅਕਾਲੀ ਦਲ ਦੀ ਸਿਆਸਤ, ਉਹਦੇ 'ਚ ਨਹੀਂ ਪੈਂਦਾ। ਪੰਜਾਬ ਇਟਸੈਲਫ, ਇਹਦਾ ਜਿਹੜਾ ਟੈਂਪਰੇਚਰ ਹੈ ਉਬਰਨਾ ਸ਼ੁਰੂ ਹੋ ਜਾਂਦਾ, ਅਤੇ ਉਹ ਡੇਂਜਰਸ ਸਿਚੁਏਸ਼ਨ ਹੁੰਦੀ ਹੈ, ਉਹ ਅਵੋਇਡ ਕਰਨੀ ਚਾਹੀਦੀ ਹੈ। ਇਸ ਕਰਕੇ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਇਹਨੂੰ ਰਿਸਪੋਂਡ ਇਮੀਡੀਏਟ ਕਰਨਾ ਚਾਹੀਦਾ, ਇਹ 'ਤੇ ਫੈਸਲਾ ਲਓ। ਜਿਹੜੀ ਇੰਨੀ ਦੇਰ ਇੰਨੇ ਸਾਲ ਲਟਕਾਉਣਾ ਹੈ ਆਪਣੇ ਆਪ ਦੇ ਵਿੱਚ, ਇਹੀ ਸਜ਼ਾ ਬਹੁਤ ਵੱਡੀ ਹੁੰਦੀ ਹੈ। ਤਾਂ ਜਦੋਂ ਬੰਦੇ ਨੂੰ ਇੰਨੀ ਸਜ਼ਾ ਮਿਲ ਚੁੱਕੀ ਹੋਵੇ, ਤਾਂ ਮੇਰੇ ਖਿਆਲ 'ਚ ਉਹ ਸਜ਼ਾ ਉਹਦੀ ਮਾਫ਼ ਕਰ ਦੇਣੀ ਚਾਹੀਦੀ, ਤੁਸੀਂ ਉਮਰ ਕੈਦ ਕਰਨਾ ਕਰ ਦਿਓ। ਲੇਕਿਨ ਇੰਨੇ ਸਾਲਾਂ ਤੋਂ ਬਾਅਦ
ਜਿਹੜੀ ਫਾਂਸੀ ਦੀ ਸਜ਼ਾ ਹੈ ਉਹ ਵੈਸੇ ਹੀ ਮਾਫ਼ ਕਰ ਦੇਣੀ ਚਾਹੀਦੀ ਹੈ ਅਤੇ ਸੁਪਰੀਮ ਕੋਰਟ ਨੂੰ ਵੀ ਇਹ 'ਤੇ ਇਮੀਡੀਏਟਲੀ ਰਿਸਪੋਂਡ ਕਰਨਾ ਪਏਗਾ ਇੱਕ ਵਾਰੀ ਫਿਰ ਮੇਰੇ ਖਿਆਲ ਦੇ ਵਿੱਚ ਜੀ। ਸਦਾ ਹਮੀਰ ਸਿੰਘ ਜੀ ਇੱਕ ਸਵਾਲ ਹੋਰ ਵੀ ਆ, ਅਕਾਲੀ ਦਲ ਨੇ ਇੱਕ ਨਹੀਂ ਦੋ ਮਹਾਜ ਤੇ ਉਹਨੂੰ ਲੜਨਾ ਪੈ ਰਿਹਾ। ਇੱਕ ਇਹਨਾਂ ਨੇ ਕਾਲ ਕੁਝ ਦਿਨ ਪਹਿਲਾਂ ਦਿੱਤੀ ਸੀਗੀ ਔਰ ਉਹ ਸ਼੍ਰੋਮਣੀ ਕਮੇਟੀ ਦੀ ਅਗਵਾਈ 'ਚ ਹੀ ਹੈ। ਕੱਲ੍ਹ ਅਸੀਂ ਦੇਖਿਆ ਉੱਥੇ ਗੁਰਚਰਨ ਸਿੰਘ ਗਰੇਵਾਲ ਸੀਗੇ ਔਰ ਇੱਧਰੋਂ ਬਾਬਾ ਬਕਾਲਾ ਤੋਂ ਮੈਂਬਰ ਸ਼੍ਰੋਮਣੀ ਕਮੇਟੀ ਉਹਨਾਂ ਦੀ ਅਗਵਾਈ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਇੱਕ ਧਰਨਾ ਲੱਗਿਆ ਹੋਇਆ, ਲੇਕਿਨ ਉਹਦਾ ਜ਼ਿਕਰ ਬਹੁਤ ਜ਼ਿਆਦਾ ਨਹੀਂ। ਧਰਨਿਆਂ ਦਾ ਜ਼ਿਕਰ ਕੋਈ ਜਿਹੜੇ ਕਿਸਾਨੀ ਦੇ ਹੁੰਦੇ ਆ ਜਾਂ ਬੰਦੀ ਸਿੱਖਾਂ ਦਾ ਵੀ ਸੀਗਾ ਸ਼ੁਰੂ ਦੇ ਵਿੱਚ, ਕੌਮੀ ਇਨਸਾਫ਼ ਮੋਰਚਾ ਉਹਦਾ ਸ਼ੁਰੂ 'ਚ ਕਾਫੀ ਰੌਲਾ ਸੀਗਾ ਔਰ ਉਹ ਖ਼ਬਰਾਂ ਦੇ ਵਿੱਚ ਕਾਫੀ ਛਾਇਆ ਹੋਇਆ ਸੀ। ਅਕਾਲੀ ਦਲ ਦੇ ਇਸ ਸੁਲਤਾਨਪੁਰ ਲੋਧੀ ਵਾਲੀ ਧਰਨੇ ਨੂੰ ਮੋਰਚੇ ਨੂੰ ਕੋਈ ਸਫੀਸ਼ੈਂਟ ਜਗ੍ਹਾ ਨਹੀਂ ਮਿਲੀ ਮੀਡੀਆ 'ਚ ਔਰ ਜੇਕਰ ਹੁਣ ਕੱਲ੍ਹ ਤੋਂ ਭੁੱਖ ਹੜਤਾਲ ਸ਼ੁਰੂ ਹੁੰਦੀ ਹੈ ਤਾਂ ਕੀ ਜੇਲ੍ਹ ਦੇ ਬਾਹਰ ਵੀ ਇਹ ਕੋਈ ਵਿਉਂਤ ਰਹੇ ਨੇ ਕਿ ਉਹਦੇ ਸਮਰਥਨ ਦੇ ਵਿੱਚ ਉਹਨੂੰ ਇਨਸਾਫ਼ ਦਿਵਾਉਣ ਲਈ ਅਕਾਲੀ ਦਲ ਕੋਈ ਇੰਜ ਦੀ ਵੀ ਮੁਹਿੰਮ ਛੇੜ ਸਕਦਾ ਜੀ? ਵੈਸੇ ਤਾਂ ਜਿਹੜਾ ਉਹ ਧਰਨਾ ਨਾ ਉਹ ਬਹੁਤ ਥੋੜਾ ਧਰਨਾ, ਬੰਦੇ ਬਹੁਤ ਥੋੜੇ ਨੇ, ਜਿੰਨੇ ਅਕਾਲੀ ਦਲ ਦੀ ਪੋਜੀਸ਼ਨ ਹੈ ਜਿੰਨੇ ਹੈ ਹੁਣ ਵੀ ਉਹਦੇ ਮੁਤਾਬਕ ਹੀ ਕੋਈ ਜ਼ੋਰ ਜ਼ੋਰ ਲੱਗਿਆ ਨਜ਼ਰ ਨਹੀਂ ਆ ਰਿਹਾ। ਮਤਲਬ ਇੱਕ ਸਿੰਪਲ ਜਿਹਾ ਵੀ ਇੱਕ ਆਪਾਂ ਕਾਰਵਾਈ ਪਾਉਣੀ ਹੈ, ਮੈਨੂੰ ਲੱਗਦਾ ਉਹ ਧਰਨੇ ਐ ਆ ਰਹੇ ਨੇ ਜਿਵੇਂ ਛੋਟੇ ਟ੍ਰੇਡ ਯੂਨੀਅਨ ਦੇ ਛੋਟੇ ਛੋਟੇ ਧਰਨੇ ਹੁੰਦੇ ਨੇ ਨਾ ਵੀ ਜਦ ਆਪਾਂ ਦੇ ਕੇ ਆਉਣਾ 150 ਬੰਦਾ ਲੈ ਕੇ, ਉਹ ਧਰਨਿਆਂ ਨਾਲ ਨਹੀਂ ਬਹੁਤ ਜ਼ਿਆਦਾ ਅਸਰ ਪੈਂਦਾ। ਜਦ ਤਾਂ ਤੁਸੀਂ ਹਿਲਾਓ, ਲੋਕਾਂ ਨੂੰ ਲੱਗਦਾ ਹੋਵੇ ਪ੍ਰਚਾਰ ਚੱਲ ਰਿਹਾ ਹੋਵੇ, ਜੀਪਾਂ ਕਾਰਾਂ ਘੁੰਮ ਰਹੀਆਂ ਹੋਣ, ਪਿੰਡਾਂ 'ਚ ਵੀ ਆਲੇ ਦੁਆਲੇ ਸਾਰੇ ਇਲਾਕੇ 'ਚ ਕੰਪੇਨ ਬਣ ਰਹੀ ਹੋਵੇ ਤੇ ਉਹਦੇ ਨਾਲ ਤੁਸੀਂ ਲਿਆ ਰਹੇ ਹੋਵੋ, ਫਿਰ ਹਿਲਜੁਲ ਹੁੰਦੀ ਹੈ ਨਾ। ਉਨੇ ਕੁ ਬੰਦੇ ਜਾ ਕੇ ਧਰਨਾ ਦੇ ਦਿਓ, ਸ਼ਾਇਦ ਉਹ ਠੀਕ ਹੈ ਚੱਲੀ ਜਾਊਗਾ ਉਹਨਾਂ ਕੋਲ, ਪਰ ਇੰਪੈਕਟ ਨਹੀਂ ਕ੍ਰੀਏਟ ਕਰਦਾ ਉਹ, ਮਤਲਬ ਉਹਦਾ ਉਹ ਅਸਰ ਨਹੀਂ ਪਾਉਂਦਾ ਉਸ ਪੱਧਰ ਤੇ। ਹਾਂ, ਕਿੰਨੇ ਮੰਚ 'ਚ ਅਕਾਲੀ ਦਲ ਖੋਲੂ, ਉਨੇ ਮੰਚ ਖੋਲਣ ਦੀ ਸਥਿਤੀ 'ਚ ਤਾਂ ਨਹੀਂ ਹੈ, ਪਰ ਉਹਨੂੰ ਆਪਣਾ ਇੱਕ ਏਜੰਡਾ ਬਣਾ ਕੇ, ਜੀ 'ਚ ਰਾਜੋਆਣਾ ਦਾ ਕੇਸ ਵੀ ਇੱਕ ਹੋ ਸਕਦਾ, ਬਾਕੀ ਕੇਸ ਵੀ ਨਾਲ ਜੋੜ ਕੇ ਕੋਈ ਇੱਕ ਜਦੋ ਜਾਇਦ ਦਾ ਖਾਕਾ ਬਣਾਉਣਾ ਪਊਗਾ ਨਾ। ਜੇ ਬਣਾਉਣਾ ਤਾਂ ਉਹਦੇ ਲਈ ਐਲਾਨ ਕਰਨਾ ਪਏਗਾ, ਉਹਦੇ ਲਈ ਕੋਈ ਮੀਟਿੰਗ, ਕੋਈ ਜਨਰਲ ਹਾਊਸ, ਕੋਈ ਬੰਦਿਆਂ ਦਾ ਮਨ ਤਿਆਰ ਕਰਨਾ, ਕੋਈ ਕੇਡਰ ਨੂੰ ਪ੍ਰਭਾਵਿਤ ਕਰਨਾ ਪਹਿਲਾਂ। ਹਜੇ ਤਾਂ ਉਹ ਮੈਨੂੰ ਲੱਗਦਾ ਹੋਮਵਰਕ ਹੀ ਨਹੀਂ ਹੋ ਰਿਹਾ, ਉਹ ਹੋਮਵਰਕ ਕੀਤੇ ਬਿਨਾਂ ਤਾਂ ਮੋਰਚੇ ਲੱਗਣਾ ਜਾਂ ਬਾਕੀ ਅੱਗੇ ਉਹਨੂੰ ਲੰਮੇ ਸਮੇਂ ਤੱਕ ਅੰਜਾਮ ਤੱਕ ਪਹੁੰਚਾਉਣ ਦੀ ਗੱਲ ਕਰਨਾ ਇਹ ਬੜਾ ਔਖਾ ਜਿਹਾ ਕੰਮ ਹੈ। ਹਜੇ ਇਸੇ ਤਰੀਕੇ ਨਾਲ ਚੱਲਣ ਦੀ ਨੀਅਤ ਲੱਗਦੀ ਹੈ। ਆਹ 20 ਤਰੀਕ ਵੀ ਇਸੇ 'ਚੋਂ ਲੱਗਦੀ ਹੈ, ਕਾਫੀ ਦੂਰ ਪੈ ਗਈ। ਜਿਵੇਂ ਚੀਫ ਮਿਨਿਸਟਰ ਭਗਵੰਤ ਮਾਨ ਨੇ ਦੇ ਤਾ ਨਾ ਵੀ 19 ਤਰੀਕ ਨੂੰ ਕਿਸਾਨਾਂ ਨੂੰ, 22 ਦਿਨ ਵਿੱਚ ਕੋਈ ਸਮਾਂ ਹੀ ਨਹੀਂ ਸੀ। ਉਵੇਂ ਜੇ ਇਹ ਲੱਗਦਾ ਵੀ 20 ਦਿਨ ਤਾਂ ਲੰਘਣ, 20 ਦਿਨ 25 ਦਿਨ, ਚਲੋ ਉਦੋਂ ਬਾਅਦ ਦੇਖਾਂਗੇ। ਇਹ ਕਿਹੜਾ ਰਾਸ਼ਟਰਪਤੀ ਨਾਲ ਟਾਈਮ ਲੈ ਕੇ 20 ਤਰੀਕ ਨੂੰ ਜਾ ਰਹੇ ਨੇ? ਜੇ ਉਹੀ ਜਾ ਰਹੇ ਨੇ ਤਾਂ ਵੈਸੇ ਵੀ ਕਿਉਂ ਨਹੀਂ ਜਾਇਆ ਜਾ ਸਕਦਾ ਸੀ ਉਦੋਂ ਪਹਿਲਾਂ ਕਿ ਅਸੀਂ ਇਹ ਗੱਲ ਕਰ ਰਹੇ ਹਾਂ? ਇਸ ਕਰਕੇ ਇਹਦੇ ਤੇ ਅਜੇ ਕਲੈਰਿਟੀ ਦਾ ਬੜਾ ਵੱਡਾ ਕੁਐਸਚਨ ਹੈ, ਮੈਂਟਲ ਕਲੈਰਿਟੀ ਮਾਨਸਿਕ ਤੌਰ ਤੇ, ਫਿਰ ਐਕਸ਼ਨ ਦੇ ਵਿੱਚ ਉਦੋਂ ਬਾਅਦ ਆਏਗੀ ਜਦੋਂ ਤੁਹਾਡਾ ਕੇਡਰ ਮੋਬਲਾਈਜ਼ ਹੋਏਗਾ। ਕੀ ਉਹ ਮੰਨਦਾ ਕੇਡਰ ਇਹਨੂੰ ਕਿ ਇਹ ਮੁੱਦਾ ਬਹੁਤ ਸੀਰੀਅਸ ਹੈ ਜਾਂ ਲੀਡਰਸ਼ਿਪ ਮੰਨਦੀ ਹੈ? ਪਹਿਲਾਂ ਇਹ ਬਹੁਤ ਸੀਰੀਅਸ ਹੈ ਔਰ ਜਿਹੜਾ ਰਾਜੋਆਣਾ ਨੇ ਕੁਐਸਚਨ ਖੜਾ ਕੀਤਾ ਅਜੇ ਤੱਕ ਤਾਂ ਉੱਥੇ ਜਵਾਬ ਨਹੀਂ ਆਇਆ, ਨਾ ਸ਼੍ਰੋਮਣੀ ਕਮੇਟੀ ਵੱਲੋਂ ਨਾ ਅਕਾਲੀ ਦਲ ਵੱਲੋਂ। ਉਹਨੇ ਕਿਹਾ ਕਿ ਮੈਂ ਨਹੀਂ ਚਾਹੁੰਦਾ, ਮੈਂ ਦੇਖ ਚੁੱਕਿਆ, ਮੈਂ ਕਾਰਵਾਈਆਂ 'ਚ ਨਹੀਂ ਉਲਝਣਾ ਚਾਹੁੰਦਾ, ਦੋਨਾਂ ਦੀ ਲੀਡਰਸ਼ਿਪ ਅਕਾਲ ਤਖ਼ਤ ਤੇ ਜਾ ਕੇ ਪੰਥ ਤੋਂ ਮਾਫ਼ੀ ਮੰਗ ਲਈ। ਇਹ ਜਿਹੜੀ ਨਾ ਉਮੀਦੀ ਆ ਅੰਦਰ, ਇਹਦੇ ਤੇ ਕੋਈ ਰਿਐਕਟ ਤਾਂ ਕਰੇ ਲੀਡਰ, ਨਾ ਕਹੇ ਵੀ ਨਹੀਂ ਅਸੀਂ ਬਹੁਤ ਕੀਤਾ, ਜਾਂ ਤਾਂ ਇਹ ਕਹੇ ਜਾਏ ਦੱਸੇ ਵੀ ਕਿਹੜੀਆਂ ਕਾਰਨਾਂ ਕਰਕੇ ਅਸੀਂ ਨਹੀਂ ਕੀਤਾ, ਹੁਣ ਅਸੀਂ ਆਹ ਕਰਨ ਜਾ ਰਹੇ ਹਾਂ। ਉਹਦਾ ਕੋਈ ਤਸੱਲੀ ਬਖਸ਼ ਜਵਾਬ ਤਾਂ ਅਜੇ ਤੱਕ ਪਬਲਿਕ ਸਾਹਮਣੇ ਜਨਤਕ ਤੌਰ ਤੇ ਨਹੀਂ ਆਇਆ, ਤੇ ਜੇ ਜਨਤਕ ਤੌਰ ਤੇ ਨਹੀਂ ਆਇਆ ਤੇ ਫਿਰ ਉਹਦੀ ਸਟ੍ਰੈਟਜੀ ਕਿਵੇਂ ਬਣੂਗੀ? ਵੈਸੇ ਸਰਦਾਰ ਜਗਤਾਰ ਸਿੰਘ ਜੀ, ਭਾਈ ਬਲਵੰਤ ਸਿੰਘ ਰਾਜੋਵਾਲਾ ਦਾ ਇਹ ਸਵਾਲ ਤਾਂ ਬੜਾ ਅਹਿਮ ਆ ਨਾ, ਕਿ ਜਦੋਂ ਤੁਸੀਂ ਪਾਵਰ ਦੇ ਵਿੱਚ ਗੱਠਜੋੜ ਦੇ ਵਿੱਚ ਹਿੱਸੇਦਾਰੀ 'ਚ ਸੀਗੇ ਉਦੋਂ ਤੁਸੀਂ ਕਿਉਂ ਨਹੀਂ ਉਠਾਇਆ, ਤੇ ਤੁਸੀਂ ਇਹਦਾ ਜਵਾਬ ਕੀ ਦਓਗੇ ਨਾ? ਇਹ ਵੀ ਸਵਾਲ ਤਾਂ ਇਹ ਵੀ ਵੱਡਾ ਕਿ ਇਹਦਾ ਜਵਾਬ ਆਊਗਾ ਕੀ ਤੇ ਆ ਵੀ ਕਿਵੇਂ ਸਕਦਾ। ਪਰ ਮੈਂ ਤੁਹਾਡੇ ਤੋਂ ਜਿਹੜੀ ਲਾਸਟ ਗੱਲ ਸਮਝਣਾ ਚਾਹੁੰਦਾ ਉਹ ਇਹ ਹੈ ਕਿ ਅਕਾਲੀ ਦਲ ਦੀ ਮੁਰਲੀ ਸਫਾਂ 'ਚ ਬੈਠੇ ਬੰਦੇ ਨਹੀਂ ਇਹਦੇ ਤੇ ਰਿਐਕਟ ਕਰ ਰਹੇ ਓਵਰਆਲ। ਇਹ ਖਿੰਡੀ ਪੁੰਡੀ ਜੀ ਇੱਕ ਮੁਹਿੰਮ ਲੱਗਦੀ ਹੈ, ਜਿਵੇਂ ਵਿਕਰਮ ਮਜੀਠੀਆ ਕੁਝ ਹੱਦ ਤੱਕ ਸਾਹਮਣੇ ਆਉਂਦੇ ਨੇ, ਪ੍ਰੈਸ ਕਾਨਫਰੰਸਾਂ ਕਰਦੇ ਨੇ, ਮੀਡੀਆ ਦੇ ਰੂਬਰੂ ਹੁੰਦੇ ਨੇ, ਉੱਧਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਿਉਂਕਿ ਉਹਨਾਂ ਉਹ ਤਾਂ ਇੱਕ ਅਹੁਦੇ ਤੇ ਨੇ ਔਰ ਉਹਨਾਂ ਨੂੰ ਨਿਤ ਪ੍ਰਤੀ ਦਿਨ ਦੇ ਕੰਮਾਂ ਦੇ ਵਿੱਚ ਵੀ ਔਰ ਉਹਨਾਂ ਦੀ ਜ਼ਿੰਮੇਵਾਰੀ ਤੈਅ ਹੋ ਗਈ। ਹਰ ਗੱਲ ਜਿਹੜੀ ਸ਼੍ਰੋਮਣੀ ਕਮੇਟੀ ਵੱਲ ਸੇ ਦਿੱਤਾ, ਅਕਾਲ ਤਖ਼ਤ ਦੇ ਜਥੇਦਾਰ ਵੀ ਉਹਨਾਂ ਨੂੰ ਆਦੇਸ਼ ਦਿੰਦੇ ਆ, ਅਕਾਲੀ ਦਲ ਵੀ ਉਹਨਾਂ ਤੇ ਹੀ ਲਗਭਗ ਸੁੱਟ ਰਿਹਾ ਟੇਕ ਸਾਰੀ, ਉਹਨਾਂ ਤੇ ਉਹਨਾਂ ਨੂੰ ਕਰਨਾ ਪੈਣਾ। ਸ਼੍ਰੋਮਣੀ ਕਮੇਟੀ ਦਾ ਰੋਲ ਮੇਅਰ ਟੈਕਨੀਕਲ ਸੀ ਸਾਰੀ ਗੱਲ ਦੇ ਵਿੱਚ, ਉਹਨਾਂ ਦਾ ਕੰਮ ਸੀ ਮਰਸੀ ਪਟੀਸ਼ਨ ਫਾਈਲ ਕਰਨਾ, ਉਹਨਾਂ ਨੇ ਫਾਈਲ ਕਰਤੀ ਸੀਗੀ। ਜਿਹੜੀ ਬਾਕੀ ਮੋਬਲਾਈਜੇਸ਼ਨ ਹੈ ਉਹ ਤਾਂ ਅਕਾਲੀ ਦਲ ਨੇ ਕਰਨੀ। ਮੈਂ ਵਾਰ ਵਾਰ ਇਹ ਗੱਲ ਕਹੀ ਹੈ ਵੀ ਜਿਹੜੀ ਐਜੂਟੇਸ਼ਨ ਹੈ ਕਿਸੇ ਵੀ ਇਸ਼ੂ 'ਤੇ ਉਹ ਅਕਾਲੀ ਦਲ ਨੇ ਕਰਨੀ ਹੁੰਦੀ। ਅਕਾਲੀ ਦਲ ਨੇ ਬਣਾਇਆ ਇਸੇ ਕਰਕੇ ਸੀਗਾ, ਉਹ SCPC ਦਾ ਰੋਲ ਨਹੀਂ ਹੈ, ਨਾ ਹੀ ਕਦੇ ਉਹਨਾਂ ਨੇ ਕੀਤੀ ਹੈ, ਨਾ ਹੀ ਉਹ ਕਰ ਸਕਦੇ ਹੈ।
ਕਾਡਰ ਅਕਾਲੀ ਦਲ ਦਾ ਹੈ ਇਹਨਾਂ ਕੰਮਾਂ ਵਾਸਤੇ, ਉਹਨਾਂ ਨੇ ਕਰਨੀ ਹੈ। ਲੇਕਿਨ ਅਕਾਲੀ ਦਲ ਦੀ ਜਿਹੜੀ ਸਿਆਸਤ 1996 ਤੋਂ ਬਾਅਦ ਹੈ ਉਹ ਤਾਂ ਬਿਲਕੁਲ ਵੱਖਰੀ ਤਰ੍ਹਾਂ ਦੀ ਹੈ, ਉਹ ਇਸ ਪੈਸੇ 'ਚ ਹੈ ਹੀ ਨਹੀਂ, ਉਹ ਤਾਂ ਗਲ ਪਿਆ ਟੋਲ ਵਜਾ ਰਹੇ। ਮੈਂ ਲਫਜੇ ਵਰਤਣ 'ਚ ਮੈਨੂੰ ਹੁਣ ਕੋਈ ਹਿਚਕਚਾਹਟ ਨਹੀਂ ਹੈਗੀ, ਜੇ ਉਹਨਾਂ ਦਾ ਸਾਰਾ ਰੋਲ ਤੁਸੀਂ ਸਟੱਡੀ ਕਰੋਗੇ ਤਾਂ ਫਿਰ ਸਮਝ ਆ ਜਾਏਗੀ ਕਿ ਇਹ ਇੱਧਰ ਉੱਧਰ ਕਿਉਂ ਤੁਰੇ ਫਿਰਦੇ ਆ, ਕਲੀਅਰ ਕੱਟ ਲਾਈਨ ਕਿਉਂ ਨਹੀਂ ਹੈ ਇਹਨਾਂ ਕੋਲ। ਜੇ ਜਦੋਂ ਮੈਂ ਇਹਨਾਂ ਕੀ ਯਾਦ ਕਰਾਊਂਗਾ ਜੋ ਦਵਿੰਦਰ ਪਾਲ ਭੁੱਲਰ ਨੇ ਪਟੀਸ਼ਨ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਮੈਨੂੰ ਅੰਮ੍ਰਿਤਸਰ ਟ੍ਰਾਂਸਫਰ ਕੀਤਾ ਜਾਵੇ, ਸਰਕਾਰ ਅਕਾਲੀ ਦਲ ਦੀ ਸੀਗੀ ਉਦੋਂ, ਤਾਂ ਇੱਥੋਂ ਜਿਹੜਾ ਐਫੀਡੇਵਿਟ ਗਿਆ ਸੀਗਾ ਉਹਦੇ 'ਚ ਲਿਖਿਆ ਸੀਗਾ ਕਿ ਉਹ ਡੇਂਜਰਸ ਹੈ, ਉਹਨੂੰ ਇੱਥੇ ਨਹੀਂ ਲਿਆਂਦਾ ਜਾ ਸਕਦਾ, ਇਹਨਾਂ ਦਾ ਰੋਲ ਤਾਂ ਇਹ ਰਿਹਾ। ਸੋ ਇਸ ਕਰਕੇ ਜਦੋਂ ਰੋਲ ਸੱਤਾ 'ਚ ਹੁੰਦਿਆਂ ਇਹ ਰਿਹਾ ਹੋਵੇ, ਆਪਾਂ ਗੱਲ ਪਹਿਲਾਂ ਕਰ ਚੁੱਕੇ ਜਦੋਂ ਅਲਾਇੰਸ ਦੇ ਵਿੱਚ ਸੀਗੇ ਉਦੋਂ ਇਹਨਾਂ ਨੇ ਇਸ ਮਾਮਲੇ 'ਤੇ ਕੀ ਕੀਤਾ। ਸੋ ਇਹਦੇ ਕਰਕੇ ਇਹ ਸਾਰੀ ਸਿਚੁਏਸ਼ਨ ਬਣੀ ਹੋਈ ਹੈ। ਇਹ ਜੇ ਕੁਛ ਨਹੀਂ ਕਰ ਸਕਦੇ ਤਾਂ ਮੇਰਾ ਖਿਆਲ ਹੈ ਐਸ ਜੀ ਪੀ ਸੀ ਨੂੰ ਕਹਿ ਦੇਣ ਕਿ ਤੁਸੀਂ ਭਾਈ ਆਪਣੀ ਮਰਜ਼ੀ ਪਟੀਸ਼ਨ ਵਾਪਸ ਲਓ, ਫਿਰ ਜੋ ਹੋਏਗਾ ਦੇਖੀ ਜਾਏਗੀ, ਕੋਈ ਗੱਲ ਨਹੀਂ ਜੀ। ਸਦਾ ਹਮੀਰ ਸਿੰਘ ਜੀ, ਦੂਜੇ ਮੁੱਦੇ 'ਤੇ ਆਈਏ, ਬੜੀ ਤੇਜ਼ੀ ਨਾਲ ਚੱਲਾਂਗੇ। ਕੱਲ੍ਹ ਤੋਂ ਨਤੀਜੇ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਜਿਹੜੀ ਸਟੇਟ ਦੇ ਵਿੱਚ ਸਥਿਤੀ ਹੈ ਉਹ ਬੜੀ ਅਜੀਬੋ ਗਰੀਬ ਬਣੀ ਹੋਈ ਆ। ਲੋਕ ਬੜੇ ਤਰ੍ਹਾਂ ਦੇ ਵਿਅੰਗ ਕਰ ਰਹੇ ਆ ਔਰ ਪੂਰੀ ਤਰ੍ਹਾਂ ਸੁਣ ਹੈ, ਕੋਈ ਪ੍ਰਤੀਕਰਮ ਨਹੀਂ ਹੈ ਔਰ ਦੇਣ ਵੀ ਕੀ ਪ੍ਰਤੀਕਰਮ ਦਿੱਤਾ ਹੀ ਨਹੀਂ ਜਾ ਸਕਦਾ। ਲੇਕਿਨ ਇੱਕ ਤਸਵੀਰ ਬਣ ਰਹੀ ਹੈ ਕਿ ਹੁਣ ਆਮ ਆਦਮੀ ਪਾਰਟੀ ਸਿਰਫ ਪੰਜਾਬ ਤੱਕ ਸੀਮਤ ਆ, ਬਾਹਰ ਉਹਨੇ ਵਿਸਥਾਰ ਲਈ ਜੋ ਵੀ ਯਤਨ ਕੀਤੇ, ਹੁਣ ਸਭ ਤੋਂ ਲੇਟੈਸਟ ਸਥਿਤੀ ਦੇ ਵਿੱਚ ਉਹ ਅੱਗੇ ਕਰ ਵੀ ਪਾਉਣਗੇ ਕਿ ਨਹੀਂ। ਸੋ ਇਹ ਸਭ ਤੋਂ ਵੱਡਾ ਸਵਾਲ ਇਸ ਵੇਲੇ ਦਾ ਹੈ ਕਿ ਆਮ ਆਦਮੀ ਪਾਰਟੀ ਹੁਣ ਕੀ ਕਰੇ, ਕੀ ਉਹਨਾਂ ਕੋਲ ਸਿਰਫ ਕਾਰਜ ਖੇਤਰ ਪੰਜਾਬ ਹੀ ਰਹਿ ਗਿਆ ਤੇ ਪੰਜਾਬ ਦੇ ਵਿੱਚ ਹੀ ਜੇਕਰ ਉਹਨਾਂ ਨੇ ਕੁਝ ਕਰਨਾ ਤੇ ਉਹ ਕੀ ਕਰਨ। ਪੰਜਾਬ ਨੂੰ ਮਾਡਲ ਸੂਬੇ ਵਜੋਂ ਜਿਵੇਂ ਉਹਨਾਂ ਵਿਖਾਇਆ ਉਹ ਪ੍ਰਵਾਨ ਨਹੀਂ ਕੀਤਾ ਗਿਆ, ਲੇਕਿਨ ਪੰਜਾਬ ਮਾਡਲ ਸੂਬਾ ਬਣੇ ਪ੍ਰਸ਼ਾਸਨ ਦੇ ਨਜ਼ਰੀਏ ਤੋਂ, ਸਰਕਾਰ ਦੇ ਨਜ਼ਰੀਏ ਤੋਂ, ਬਦਲਾਅ ਦੇ ਨਜ਼ਰੀਏ ਤੋਂ ਇਹ ਸਵਾਲ ਉੱਠਣ ਲੱਗ ਪਿਆ ਕਿ ਜੇ ਕੁਛ ਕਰਨ ਲਈ ਤੁਹਾਡੇ ਕੋਲ ਤਾਂ ਸਿਰਫ ਪੰਜਾਬ ਹੈ ਤੇ ਇੱਥੇ ਹੀ ਸਾਰੇ ਤਜੁਰਬੇ, ਇੱਥੇ ਹੀ ਸਾਰੇ ਐਕਸਪੈਰੀਮੈਂਟ ਕੀਤੇ ਜਾਣੇ ਆ। ਲੇਕਿਨ ਹੁਣ ਤੱਕ ਜੋ ਸਥਿਤੀ ਸੀਗੀ ਉਹਦੇ ਵਿੱਚ ਤਾਂ ਜੋ ਪਹਿਲੀਆਂ ਸਰਕਾਰਾਂ ਕਰਦੀਆਂ ਆ ਰਹੀਆਂ ਸੀ ਉਹੀ ਹੋ ਰਿਹਾ ਸੀਗਾ। ਇੰਨੀ ਕਹਾਣੀ ਹੈ ਕਿ ਇਹ ਸੁਣਨ ਦੇ ਕੀ ਅਰਥ ਲਈਏ ਤੇ ਹੁਣ ਅੱਗੇ ਕੀ। ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਟਵੀਟ ਕਰਨ ਚ ਕਾਫੀ ਮਾਹਰ ਸੀ, ਟਵੀਟ ਨਹੀਂ ਆਇਆ। ਘੱਟੋ ਘੱਟ ਵਧਾਈ ਦੇ ਦਿੰਦੇ ਸਾਰੇ ਲੋਕਾਂ ਨੂੰ ਜਿਹਨਾਂ ਨੇ ਡੈਮੋਕ੍ਰੇਸੀ ਚ ਵਿਸ਼ਵਾਸ ਰੱਖਿਆ, ਵੋਟਾਂ ਪਾਈਆਂ, ਤੁਸੀਂ ਜਿੱਤੇ ਜਾਂ ਹਾਰੇ, ਮਤਲਬ ਇੱਕ ਫਤਵੇ ਨੂੰ ਮੰਨਣਾ ਵੀ ਤਾਂ ਹੁੰਦਾ ਨਾ ਜੇ ਤੁਹਾਡੇ ਖਿਲਾਫ ਗਿਆ ਜਾਂ ਜਿਹਦੇ ਮਰਜ਼ੀ ਫਰਕ। ਇਹ ਤਾਂ ਸਭ ਤੋਂ ਪਹਿਲੀ ਲੋੜ ਹੁੰਦੀ ਹੈ ਤੇ ਤੁਸੀਂ ਖਾਮੋਸ਼ ਹੀ ਹੋ ਜਾਓ। ਅਜੇ ਤਾਂ ਲੋਕ ਕਹਿ ਰਹੇ ਨੇ ਕਿ ਨੋਟਾਂ ਤੋਂ ਵੀ ਘੱਟ ਪਈਆਂ, ਕਿਤੇ ਇੰਨੀਆਂ ਪੈ ਗਈਆਂ, ਕਿਤੇ ਇੰਨੀਆਂ ਪੈ ਗਈਆਂ, ਕਿਤੇ ਇੰਨੀਆਂ। ਤੁਹਾਨੂੰ ਵੱਡੇ ਦਿਲ ਨਾਲ ਇਹ ਤਾਂ ਕਬੂਲ ਕਰ ਲੈਣਾ ਚਾਹੀਦਾ। ਔਰ ਮੇਰਾ ਖਿਆਲ ਹੈ ਉਹੀ ਜਿਹੀ ਗੱਲ ਹੋਈ ਹੈ ਜਿਵੇਂ 2013 ਚ ਆਮ ਆਦਮੀ ਪਾਰਟੀ ਪਹਿਲੀ ਝਾਟੀ ਦਿੱਲੀ ਦੇ ਵਿੱਚ 28 ਸੀਟਾਂ ਲੈ ਕੇ ਮਤਲਬ ਵੱਡੀ ਪਾਰਟੀ ਦੇ ਵਜੋਂ ਉੱਭਰ ਗਈ ਸੀ ਤੇ ਕਾਂਗਰਸ ਦੀਆਂ 8 ਸੀਟਾਂ ਨਾਲ ਬਾਹਰੋਂ ਤੇ ਸਰਕਾਰ ਬਣਾ ਲਈ ਸੀ। 2014 ਚ ਕੁੱਦ ਗਈ ਰਿਜਾਇਨ ਕਰਕੇ ਉੱਥੋਂ ਕਿ ਆਪਾਂ ਜੇ ਹੁਣ ਪਾਰਲੀਮੈਂਟ ਲੜਨੀ ਹੈ 2014 ਦੇ ਵਿੱਚ 432 ਸੀਟਾਂ ਤੇ ਬੰਦੇ ਖੜੇ ਕਰਤੇ, ਸਭ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ 18 ਤੋਂ ਬਿਨਾਂ। ਤੇ ਉਦੋਂ ਕਿਹਾ ਜਾ ਰਿਹਾ ਸੀ ਕਿ ਕੇਜਰੀਵਾਲ ਬੇਹੱਦ ਮਾਯੂਸ ਹੋ ਗਏ ਸੀ, ਕੁੱਲ ਮਾਯੂਸੀ ਦਾ ਆਲਮ ਸੀ ਚਾਰੇ ਪਾਸੇ। ਬੜਾ ਲੰਮਾ ਸਮਾਂ ਕੋਈ ਕਮੇਟੀ ਨਹੀਂ ਬਣਾਈ ਕਿਸੇ ਸੂਬੇ ਚ, ਕਿਤੇ ਕੋਈ ਗੱਲ ਨਹੀਂ ਹੋਈ, ਬਾਵਜੂਦ ਇਹਦੇ ਕਿ 4 ਬੰਦੇ ਪੰਜਾਬ ਚੋਂ ਜਿੱਤ ਗਏ ਸੀਗੇ। ਇਹਦੇ ਬਾਵਜੂਦ ਇਹ ਮਤਲਬ ਹਕੀਕਤ ਸੀ ਉਸ ਸਮੇਂ ਦੀ, ਜਿਹੜਾ ਮਾਹੌਲ ਜਿਸ ਲੈਵਲ ਤੇ ਉੱਤੇ ਚੱਲਿਆ। ਕੁਦਰਤੀ ਉਹ ਇਲੈਕਸ਼ਨ ਦੁਬਾਰਾ ਆ ਗਈ ਕਿਉਂਕਿ ਇਹਨਾਂ ਨੇ ਨਹੀਂ ਸੀ ਦੁਬਾਰਾ ਕੀਤੀ ਦਿੱਲੀ ਦੀ ਇਲੈਕਸ਼ਨ, ਔਰ ਪੰਜਾਬ ਤੋਂ ਵੀ ਬੰਦੇ ਗਏ ਉੱਥੇ ਵੀ ਉਹ ਚੰਗੇ ਤਰੀਕੇ ਨਾਲ ਇਹ ਦੁਬਾਰਾ ਸੱਤਾ 'ਚ ਆ ਗਏ। ਉਦੋਂ ਬਾਅਦ ਫਿਰ ਮੂਡ ਬਦਲਿਆ, ਮੂਡ ਫਿਰ ਦੇਸ਼ ਵਿਆਪੀ ਤਾਂ ਛੱਡਤਾ ਇੱਕ ਲੈਵਲ ਦਾ, ਫਿਰ ਰਾਜ ਦੇ ਵਿੱਚ ਪੰਜਾਬ ਤੇ ਫੋਕਸ ਕੀਤਾ, ਉੱਤਰਾਖੰਡ ਤੇ ਫੋਕਸ ਕੀਤਾ, ਹਰਿਆਣੇ ਤੇ ਫੋਕਸ ਕੀਤਾ, ਗੁਜਰਾਤ ਤੇ। ਹਰਿਆਣੇ ਨੇ ਤਾਂ ਬਿਲਕੁਲ ਗੱਲ ਨਹੀਂ ਕੀਤੀ, ਗੁਜਰਾਤ 'ਚ ਚੀਫ ਮਿਨਿਸਟਰ ਅਨਾਊਂਸ ਕੀਤਾ ਬਿਲਕੁਲ ਤੁਹਾਡੇ ਸਾਹਮਣੇ ਹੈ, ਉੱਤਰਾਖੰਡ ਤੁਹਾਡੇ ਸਾਹਮਣੇ ਹੈ। ਉਦੋਂ ਬਾਅਦ ਇਹਨਾਂ ਨੇ ਇੱਕੋ ਹੀ ਗੱਲ ਕੀਤੀ, ਅਸੀਂ ਨੈਸ਼ਨਲ ਪਾਰਟੀ ਬਣ ਗਿਆ, ਇੱਕ ਸਿਟੀ ਸਟੇਟ ਦੇ ਵਿੱਚੋਂ ਇੱਕ ਦੂਜੀ ਸਟੇਟ। ਉਹ ਸਾਡੀ ਟਰਮ ਹੀ ਇਹੋ ਜਿਹੀ ਆ, ਚਾਹੇ ਆਬਾਦੀ ਦੇ ਲਿਹਾਜ਼ ਨਾਲ ਦੇਖ ਲਓ, ਐਮਪੀ ਜੀ ਦੇ ਲਿਹਾਜ਼ ਨਾਲ ਦੇਖ ਲਓ, ਜਾਂ ਨੰਬਰ ਆਫ MLA ਜੀ ਦੇ ਲਿਹਾਜ਼ ਨਾਲ ਦੇਖ ਲਓ। ਜੇ ਨੈਸ਼ਨਲ ਅਸੀਂ ਬਣਾਉਣੇ ਨੇ ਤਾਂ ਤੁਹਾਡੀ ਇੱਛਾ ਨਹੀਂ, ਨੈਸ਼ਨਲ ਦਾ ਕੋਈ ਕ੍ਰਾਈਟੇਰੀਆ ਕਈ ਵਾਰ ਕਈ ਹੋਰ ਜਿਹੜਾ ਹੋ ਜਾਣਾ ਚਾਹੀਦਾ ਹੁੰਦਾ ਕਿਸੇ ਨਾ ਕਿਸੇ ਰੂਪ 'ਚ। ਹਾਂ, ਵੈਸੇ ਇਹ ਤੀਜੀ ਪਾਰਟੀ ਹੈ, ਹੁਣ ਕਾਂਗਰਸ 3 ਸੂਬਿਆਂ ਨਾਲ ਰਹਿ ਗਈ ਸੈਕਿੰਡ ਪਾਰਟੀ, ਤੇ ਆਮ ਆਦਮੀ ਪਾਰਟੀ 2 ਸੂਬਿਆਂ ਨਾਲ ਦੂਜੀ ਨੈਸ਼ਨਲ ਪਾਰਟੀ ਹੈ, ਬਾਕੀ ਇੱਕ ਇੱਕ ਸੂਬੇ 'ਚ ਹੀ ਨੇ ਸਾਰੇ। ਇੱਕ ਚੰਗੀ ਗੱਲ ਵੀ ਇਸ ਲੈਵਲ ਦੇ ਪਾਸੇ ਹੈ, ਪਰ ਤੁਹਾਡੇ ਕੋਲ ਕਹਿਣ ਨੂੰ ਕੁਝ ਨਹੀਂ ਜਦੋਂ ਬਚਿਆ। ਤੁਹਾਡੀ ਹਾਰ ਦੇ ਰੀਜਨ ਕੀ ਨੇ, ਇਹਦੇ ਤੇ ਤੁਸੀਂ ਵਿਚਾਰੋਗੇ, ਇਹਦੇ ਤੇ ਤੁਸੀਂ ਮੀਟਿੰਗ ਕਰੋਗੇ, ਇੰਨਾ ਬੁਰਾ ਹਾਲ ਹੋਊਗਾ, ਇਹ ਕਦੇ ਤੁਹਾਨੂੰ ਚੇਤਿਆਂ 'ਚ ਪਤਾ ਸੀ ਜਾਂ ਨਹੀਂ ਪਤਾ ਸੀ,
ਜਾਂ ਤੁਹਾਡੇ ਅੰਦਾਜ਼ੇ ਕੀ ਨੇ? ਇਹ ਸਾਰੇ ਜਿਹੜੇ ਇਸ਼ੂ ਨੇ ਇਹ ਖੜੇ ਨੇ ਆਮ ਆਦਮੀ ਪਾਰਟੀ ਨੂੰ ਦਲੇਰੀ ਨਾਲ ਉਹਦੇ 'ਚ ਸਾਹਮਣੇ ਆਉਣਾ ਚਾਹੀਦਾ। ਅਗਲੀ ਗੱਲ, ਜਿਹੜਾ ਸਵਾਲ ਉਹ ਕਹਿ ਰਹੇ ਸੀਗੇ ਕਿ ਤੁਹਾਡੇ ਸਾਹਮਣੇ ਅਸਲ ਦੇ ਵਿੱਚ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਮਤਲਬ ਆਮ ਆਦਮੀ ਪਾਰਟੀ ਹੁਣ ਕਿਹੜੀਆਂ ਸੀਟਾਂ ਮੰਗੂਗੀ ਇੰਡੀਆ ਅਲਾਇੰਸ ਦੇ ਵਿੱਚ? ਤਾਂ ਇੰਡੀਆ ਅਲਾਇੰਸ ਦੇ ਵਿੱਚੋਂ ਤਾਂ ਪੰਜਾਬ ਤੇ ਦਿੱਲੀ ਉਹ ਬਚੂਗਾ ਉਹਦੇ ਕੋਲ ਫਿਰ। ਇਹਦਾ ਮਤਲਬ ਬਾਕੀ ਜਗ੍ਹਾ ਤਾਂ ਵੋਟ ਸ਼ੇਅਰ ਦਿਖਾਉਣ ਨੂੰ ਉਸ ਪੱਧਰ ਦੇ ਉੱਤੇ ਬਚੂਗਾ ਨਹੀਂ ਕਿ ਉਹ ਵੋਟ ਸ਼ੇਅਰ ਰਹੇ ਤੇ ਉਹਦੇ ਆਧਾਰ ਤੇ ਇਹ ਕੋਈ ਨਾ ਕੋਈ ਕੰਮ ਕਰ ਲੈਣ। ਔਰ ਮੈਨੂੰ ਲੱਗਦਾ ਕਿ ਇਹਨਾਂ ਦੀ ਬਾਰਗੇਨਿੰਗ ਪਾਵਰ ਜ਼ਰੂਰ ਘਟੀ ਹੈ। ਜਿਵੇਂ ਕਾਂਗਰਸ ਦੀ ਓਵਰਆਲ ਥੋੜਾ ਜਿਹਾ ਫਰਕ ਪਊਗਾ, ਉਵੇਂ ਆਮ ਆਦਮੀ ਪਾਰਟੀ ਦੀ ਵੀ ਬਾਰਗੇਨਿੰਗ ਪਾਵਰ ਤੇ ਫਰਕ ਅਵਸ਼ ਪਊਗਾ ਲੱਗਦਾ, ਜੇ ਤੱਥਾਂ ਨੂੰ ਦੇਖ ਕੇ ਜਦੋਂ ਫੈਸਲੇ ਹੋਣਗੇ। ਸਰ ਜਗਤਾਰ ਸਿੰਘ ਜੀ, ਇਹ ਹੁਣ ਕੀ ਕਰਨ ਪੰਜਾਬ ਦੇ ਨਜ਼ਰੀਏ ਤੋਂ ਕਿ ਇਹ ਅੱਗੇ ਨਾਲੋਂ ਬਿਹਤਰ ਹੋ ਜਾਣ? ਜਿਹੜੀ ਸਥਿਤੀ ਖਰਾਬ ਹੋਈ ਆ, ਜਿਹੜੀ ਛਵੀ ਅਕਸ ਧੁੰਦਲਾ ਹੋਇਆ, ਇਹਨੂੰ ਮੁੜ ਕੇ ਠੀਕ ਕਰਨ ਲਈ ਇਹਨਾਂ ਕੋਲ ਰਸਤਾ ਕੀ ਬਚਦਾ? ਤੇ ਦੂਜਾ, ਜੇਕਰ ਅਸੀਂ ਅੱਜ ਕਾਂਗਰਸ ਦੀ ਸਥਿਤੀ ਦੇਖ ਰਹੇ ਹਾਂ ਤਾਂ ਮਮਤਾ ਬੈਨਰਜੀ ਦਾ ਉਹ ਬਿਆਨ ਬੜਾ ਅਹਿਮ ਆ, ਜਿਹਦੇ ਵਿੱਚ ਉਹ ਬੜੇ ਸਾਫ਼ ਲਫ਼ਜ਼ਾਂ 'ਚ ਕਹਿ ਰਹੇ ਆ ਕਿ ਕਾਂਗਰਸ ਨੇ ਗਲਤੀਆਂ ਕੀਤੀਆਂ ਨੇ ਔਰ ਕਾਂਗਰਸ ਹਾਰੀ ਆ ਔਰ ਕਾਂਗਰਸ ਨੇ ਗੱਠਜੋੜ ਨੂੰ ਇਗਨੋਰ ਕੀਤਾ ਹੈ। ਸੋ ਇਹ ਦੋਵੇਂ ਚੀਜ਼ਾਂ ਨੂੰ ਇਕੱਠਿਆਂ ਜ਼ਰਾ ਇੱਕ ਵਾਰੀ ਜ਼ਬਾਨ ਦੇ ਦਿਓ। ਬਖੈਰ, ਮਮਤਾ ਬੈਨਰਜੀ ਦੀ ਜਿਹੜੀ ਸਟੇਟਮੈਂਟ ਆਈ ਆ ਉਹ ਕਾਫੀ ਅਸਲੀਅਤ ਦੇ ਨੇੜੇ ਆ। ਜੇ ਇਹਨਾਂ ਨੇ ਗੱਠਜੋੜ ਕੀਤਾ ਹੁੰਦਾ ਤੇ ਇਹਨਾਂ ਨੂੰ ਇੰਨੀ ਨਮੋਸ਼ੀ ਭਰੀ ਹਾਰ ਘੱਟੋ ਘੱਟ ਨਹੀਂ ਸੀ ਹੋਣੀ। ਹਾਰ ਹਾਰ ਹੀ ਹੁੰਦੀ ਆ। ਪਰ ਇੱਕ ਦਿਲਚਸਪ ਪਹਿਲੂ ਹੋਰ ਹੈ, ਜਦਕਿ ਮੈਂ ਪਰਸਨਲੀ ਜਿਹੜੇ ਉਹ ਲੌਜਿਕ ਹੈ ਉਹਦੇ ਦੇ ਹੱਕ ਦੇ ਵਿੱਚ ਨਹੀਂ। ਉਹ ਕਿਸੇ ਵੇਲੇ ਕਮਿਊਨਿਸਟ ਪਾਰਟੀਆਂ ਲਾਜਿਕ ਦਿਆ ਕਰਦੀਆਂ ਸੀਗੀਆਂ ਵੀ ਸਾਡੀਆਂ ਦੇਖੋ ਜੀ ਸਾਨੂੰ ਇੰਨੀਆਂ ਵੋਟਾਂ ਪਈਆਂ, ਇੰਨੇ ਪਰਸੈਂਟ ਵੋਟ ਪਈ, ਤੇ ਕੰਪੈਰੀਜ਼ਨ ਕਰਿਆ ਕਰਨਾ ਵੀ ਸਾਡੀ ਪਿਛਲੀ ਵਾਰੀ ਨਾਲੋਂ ਸਾਡਾ ਬੇਸ ਵੱਧ ਗਿਆ ਜੀ, ਵੋਟਾਂ ਜ਼ਿਆਦਾ ਪੈ ਗਈਆਂ, ਸੀਟ ਕੋਈ ਨਹੀਂ ਆਉਣੀ। ਸੋ ਉਹ ਜਿਹੜਾ ਵੋਟਾਂ ਦਾ ਲੌਜਿਕ ਹੁੰਦਾ ਹੈ ਨਾ, ਜੇ ਸੀਟ ਨਾ ਹੋਵੇ ਉਹਦੀ ਕੋਈ ਮੀਨਿੰਗ ਨਹੀਂ ਹੁੰਦੀ। ਹਾਰ ਹਾਰ ਹੁੰਦੀ ਹੈ ਤੇ ਜਿੱਤ ਜਿੱਤ ਹੁੰਦੀ ਹੈ। ਪਰ ਫਿਰ ਵੀ ਅੱਜ ਸਵੇਰ ਦੀ ਜਿਹੜੀ ਐਨਾਲਿਸਿਸ ਚੱਲ ਰਹੀ ਹੈ ਟੋਟਲ ਸੀਟਾਂ ਦੀ, ਉਹਦੇ 'ਚ ਦਿਲਚਸਪ ਪਹਿਲੂ ਬਹੁਤ ਇੱਕ ਕਮਾਲ ਦਾ ਹੈ। ਜਿਹੜੀ ਟੋਟਲ ਵੋਟ ਪਈ ਹੈ ਕਾਂਗਰਸ ਨੂੰ ਤੇ ਟੋਟਲ ਵੋਟ ਪਈ ਹੈ ਬੀਜੇਪੀ ਨੂੰ, ਚਾਰ ਸਟੇਟਸ ਦੇ ਵਿੱਚ ਟੋਟਲ ਵੋਟ ਕਾਂਗਰਸ ਦੀ ਬੀਜੇਪੀ ਨਾਲੋਂ ਜ਼ਿਆਦਾ, ਸ਼ਾਇਦ ਕੋਈ 10 ਲੱਖ ਦਾ ਫਰਕ ਹੈਗਾ, 10 ਲੱਖ ਵੋਟ ਟੋਟਲ ਕਾਂਗਰਸ ਨੂੰ ਜ਼ਿਆਦਾ ਪਈ ਹੈ। ਸੋ ਵੋਟ ਤਾਂ ਜ਼ਿਆਦਾ ਪਈ ਹੈ। ਇਹ ਹੁਣ ਜਦੋਂ ਇਹ ਅੱਗੇ ਇਹਨਾਂ ਦੀ ਬਾਰਗੇਨਿੰਗ ਹੋਏਗੀ ਇੰਡੀਆ ਅਲਾਇੰਸ ਦੀ, ਉਹਦੇ 'ਚ ਕਾਂਗਰਸ ਹੀ ਫਿਰ ਇਹ ਕਾਬਲੇ ਵਾਲਾ ਕੰਮ ਹੀ ਕਰਨਗੇ ਮੇਰੇ ਖਿਆਲ ਦੇ ਵਿੱਚ, ਵੀ ਸਾਨੂੰ ਤਾਂ ਵੋਟਾਂ ਜ਼ਿਆਦਾ ਭੰਜੇ ਜੇ ਸਟੇਟਸ ਵਾਈਜ਼ ਵੀ ਸਾਰਾ ਕੁਛ ਆ ਗਿਆ। ਲੇਕਿਨ ਇਹਦੀ ਕੋਈ ਜਿਵੇਂ ਪਹਿਲਾਂ ਕਿਹਾ ਕੋਈ ਤੁੱਕ ਨਹੀਂ ਹੁੰਦੀ, ਹੁਣ ਪ੍ਰੈਗਮੈਟਿਕ ਹੋ ਕੇ ਚਾਹੀਦਾ ਇਹ ਹੈ ਕਿ ਇਹਨਾਂ ਨੂੰ ਬੈਠ ਕੇ ਪ੍ਰੋਪਰ ਢੰਗ ਦੇ ਨਾਲ ਆਪਣੀ ਸੀਟ ਐਡਜਸਟਮੈਂਟ ਕਰਨ, ਆਪਣੀ ਈਗੋ ਛੱਡਣ। ਜਿਹੜੀ ਇਹ ਵੱਡੀ ਪਾਰਟੀ ਦਾ ਵਹਿਮ ਸੀਗਾ ਵੀ ਅਸੀਂ ਨੈਸ਼ਨਲ ਪਾਰਟੀ ਹੈ, ਨੈਸ਼ਨਲ ਤਾਂ ਹੁਣ ਵੀ ਹੈਗੇ ਹੈ, ਸਿਮਟ ਕੇ 3 ਸਟੇਟਸ ਦੇ ਵਿੱਚ ਆ ਗਏ। ਸੋ ਜਿਹੜੀ 3 ਸਟੇਟ ਦੇ ਪਾਰਟੀ ਰਹਿ ਗਈ, ਫਿਰ 2 ਦੇ ਵਿੱਚ ਆਮ ਆਦਮੀ ਪਾਰਟੀ, ਫਿਰ ਉਹ ਵੀ ਬਹੁਤਾ ਫਰਕ ਨਹੀਂ ਨਾ, ਉਹ ਤਾਂ ਬਰਾਬਰ ਜਿਹਾ ਹੀ ਆ ਗਈ। ਸੋ ਇਸ ਕਰਕੇ ਇਹ ਵਹਿਮ ਕੱਢ ਕੇ ਕਿ ਅਸੀਂ ਨੈਸ਼ਨਲ ਹੈ ਤੇ ਸਾਡੀ ਫੁੱਟਪ੍ਰਿੰਟ ਸਾਰੇ ਹਿੰਦੁਸਤਾਨ ਦੇ ਵਿੱਚ ਹੈ, ਜਿਹੜੀ ਰਿਐਲਿਟੀ ਹੈ ਉਹ ਫੇਸ ਕਰਨੀ ਚਾਹੀਦੀ ਹੈ। ਪ੍ਰੈਗਮੈਟਿਕ ਹੋ ਕੇ ਜੇ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦੋਵੇਂ ਪਾਰਟੀਆਂ ਦੇ ਲੀਡਰ ਕਹਿੰਦੇ ਵੀ ਅਸੀਂ ਅਲਾਇੰਸ ਨਹੀਂ ਕਰਨੀ, ਹੁਣ ਦੋਵੇਂ ਪਾਸੇ ਚੁੱਪ ਹੈ, ਹੁਣ ਦੱਸੋ ਵੀ ਅਲਾਇੰਸ ਕਰਨੀ ਹੈ ਕਿ ਨਹੀਂ। ਸੋ ਇਹਨਾਂ ਵਾਸਤੇ ਚੈਲੇਂਜ ਹੈਗਾ ਨੈਸ਼ਨਲ ਲੈਵਲ ਤੇ ਕਾਂਗਰਸ ਨੂੰ ਤੇ ਬਾਕੀ ਪਾਰਟੀਆਂ ਨੂੰ। ਹੁਣ ਜਿਵੇਂ ਮਮਤਾ ਬੈਨਰਜੀ ਕਹਿ ਰਹੇ ਨੇ ਉਸ ਲਾਈਨ ਤੇ ਚੱਲਣਾ ਪਏਗਾ, ਦਰਵਾਜ਼ੇ ਦੇ ਨਾਲ ਕੋਲੇ ਇਸ ਤੋਂ ਵੱਡੀ ਹਾਰ ਲੋਕ ਸਭਾ ਦੇ ਵਿੱਚ ਹੋਏਗੀ। ਬਿਲਕੁਲ, ਤੁਸੀਂ ਠੀਕ ਕਹਿ ਰਹੇ ਹੋ। ਤੇ ਇਹ ਕਾਫੀ ਅਹਿਮ ਸਵਾਲ ਹੈ ਕਿ ਜੇ ਕਾਂਗਰਸ ਹੁਣ ਦੂਜਿਆਂ ਨੂੰ ਨਾਲ ਨਹੀਂ ਲੈਂਦੀ ਔਰ ਕਾਂਗਰਸ ਆਪਣਾ ਰੰਗ ਸਰੂਪ ਢੰਗ ਸਰੂਪ ਨਹੀਂ ਬਦਲਦੀ ਤਾਂ ਉਹਨੂੰ ਬਦਤਰ ਸਥਿਤੀ ਦਾ ਸਾਹਮਣਾ ਕਰਨਾ ਪੈ ਜਾਂਦਾ। ਇੱਕ ਹੋਰ ਪਾਰਲੀਮਾਨੀ ਹਾਰ, ਇੱਕ ਹੋਰ ਵਾਰੀ ਸਰਕਾਰ ਨਾ ਬਣ ਸਕਣਾ ਜਾਂ ਸਰਕਾਰ ਦਾ ਹਿੱਸਾ ਨਾ ਬਣ ਸਕਣਾ, ਉਹਦੇ ਲਈ ਖੁਦਕੁਸ਼ੀ ਵਰਗਾ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਉਹ ਇਸ ਰੂਪ ਦੇ ਵਿੱਚ ਉੱਭਰ ਪਾਵੇ, ਇਹ ਸ਼ੱਕ ਦੇ ਦਾਇਰਿਆਂ 'ਚ ਆ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਥੈਂਕ ਯੂ।